सर वालेकुम जी। सलाम, वेलकम जी। बोन सेरा, बोन रमादान एंड बोन अफ्तारी जी। अस्सलाम वालेकुम सर जी, रमजान मुबारक। अस्सलाम सलाम, रमादान मुबारक जी। माशाल्लाह, खाना खा रहे वालेकुम हैं। सर जी। वालेकुम सलाम। बुरा अजर, सर 70 गुना अजर है ना, कहने रमादान च जी हर अच्छे अमल का 70 गुना फायदा ज्यादा होगा। अच्छा जी भाई, साढ़े नाल दोस्त पास होए ने, चलो जी उन्होंने मुबारक आखा दे, उन्होंने खुशी च शामिल होवांगे। मोहम्मद शवाल साहब ने इटालिया संत अंतिमो नापोली शहर तो और पाकिस्तान फ्रॉम सियालकोट, शवाल साहब नू कांग्रेचुलेशन जी, मुबारक भाई जान, बधाई बहुत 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 मुबारक भाई, बधाइयां हुण फिर जी, बधाइयां। थैंक यू शवाल साहब, पतन ते भी हासिल करने च कामयाब ने जी। शवाल भाई अस्सलाम वालेकुम, साडी मुबारक होए तुहानू वी ते भाई हरां नू मुबारक। अस्सलाम वालेकुम सर जी। वालेकुम अस्सलाम, वेलकम जी, वेलकम। बहुत शुक्रिया जी, मुबारक दे रहे ने स्टूडेंट। आज माशाल्लाह तुसी जिस तरह मेहनत कराई है, माशाल्लाह बहुत खुशी। माशाल्लाह साडे यंग मैन पास हो गए शवाल अंसर साहब, कांग्रेचुलेशन दोबारा ब्रदर। माशाल्लाह टाइम एग्जाम दिता ही ते बस जदों सुनया पास हो गया, बस कुछ ना पूछो सर जी। वाह जी वाह, बड़ा नारा लाया, माशाल्लाह बहुत अच्छा लगा। अच्छा जी शवाल सुनाओ, बहुत ब्यूटीफुल ना ताड़ा, मन बड़ा पसंद आया। तुसी यंग मैन, वैसे भी तुसी सानू पसंद आए हो, तुसी माशाल्लाह पता है कि कीता है, पढ़ाई कीती है, कितना टाइम लाया शवाल भाई? सर जी बस कोरोना दी वजह ना थोड़ा जा लेट हो गए हैं, अपॉइंटमेंट मिलिया हैं फिर कैंसिल हो गई हैं, 6 महीने लग ही गए ने सर जी। 6 महीने लग गए, कोई गल नहीं, तुहाडे 6 महीने भी बल्ले बल्ले ने, क्योंकि तुसी लाइसेंस करके छड़े हो, है ना। इन्नत नजर ही बंदे दी उससे आंदी कि जिसमें मुश्किल लगे, टाइम लगे, फिर भी पक्का रवे, अड़िया रवे के लाइसेंस हासिल करके छड़िया तुसी, ते तनु बहुत औखा लग्या या सौखा लग्या, पढ़ना कैसा रहा था? बस दिल लगा के पढ़ो ते बस कोई औखा नहीं दिया, सही गल है। डेली मैं 2 क्लासा लैंदा हां जी। अच्छा राती ना ठीक है, 2 क्लासा लैंदा हां, फिर डेली तुसी एक चैप्टर तैयार करदे सी ओदे स्केल डेली करदे सी? डेली डेली सर जी, एक चैप्टर एक एक सवाल करके फिर और एक चैप्टर दे कोई 5-6 आरी मैं स्केल करदा हूं। अच्छा अगले दिन फिर अगला चैप्टर, फिर अगले दिन दूसरा, क्योंकि तैयारी तो हो गई थी पर रिवीजन करनी सी, फिर दूसरा दूसरा करदे सी, ते पिछला जेड़ा कल चैप्टर कीता सी गुज़श्ता फिर ओरा भी नाल, हां जी फिर ओनु ऐड कर लेना, दो चैप्टर फिर ऐड करके फिर मिक्स स्केल करनी। बहुत तरीका स्टूडेंट, देखिया जी मन से समझ आ गई भाजी भाई होरां दी गल दी, के ओ कह रहे ने के आखरी 15 दिनां च मैं इस तरह कीता के आर्गो मेंटो वाले ऑप्शन च जाके कल्ले कल्ले पेज नु फेरा देंदा सी, फिर उस पूरे चैप्टर नु फेरा देंदा सी जी, फिर सर जी फिर डेली हां जी एक एक चैप्टर मैं काटदा हां जी, पहले जेडे चैप्टर ने तुहानू पता थोड़े जे लॉन्ग ने, लेकिन मेरीयां गलतियां भी पहले चैप्टर च हुंदियां हन, पहले जेडे 15 चैप्टर हन ना मेरीयां इहदे च गलतियां ज्यादा हुंदियां हन, बाकी एंड च मैनू इजी लगदा सी, लेकिन मैं ज्यादा 15 चैप्टर नु मैं फिर एंड जे ते छोटे छोटे चैप्टर ने तो पहले ही पढ़ के। किस तरह आईडिया आया कि आखरी 15 दिनां च मैं कल्ले कल्ले पेज नु फेरा दियां, फिर उदा कल्ले चैप्टर दा स्केदा? मैं जदों स्केदे करना है ना ते मेरीयां गलतियां बहुत ज्यादा आंदियां हन, 6, 7, 8, 9, मैं फिर सोचया ही कि एक एक सवाल करांगा मेरी गलती घट होनी, फिर मेरी 2-3-1 गलती हो गई हुण थोड़े दिन। अच्छा फिर मैं तकरीबन हफ्ता पहले ना मैं बस शकेदे करना हा पूरी बुक दे, दिन च मैं 20-20 शकेदे करने, एक शकेदा ऐसा ना अज मैं पास ना वा, हर शकेदे च 1-2-3-4 जीरो भी गलती हुई है। अच्छा वाह जी वाह, पर कले कले चैप्टर दे कर दे सी ता जीरो गलतियां होनी सी? हाँ जी कले कले चैप्टर दे, फिर जो थोड़े दिन रह गए हैं हफ्ता रह गया ही डेट नू, फिर मैं पूरी बुक दा करदा हा, जे दिन च मैं काम शाम भी नहीं है, लॉकडाउन ने बस घर बस रही शकेदी बस हर जी कर दी। स्किदे कर दे, वेरी गुड जॉब, देखो ना इस टाइम दे विच इन्हां ने कितना अच्छे तरीके दे नाल टाइम अच्छी जगह स्पेंड कीता। ਵੀ ਸਾਡੀ 20 ਜਾਂ 25 ਸ਼ਕੇਦੇ ਮੇਰੇ ਨਾਰਮਲ ਹੁੰਦੇ ਹਨ ਦਿਨ ਦੇ, ਤੇ ਇੱਕ ਚ ਵੀ ਨਹੀਂ ਹਜੇ ਮੈਂ ਫੇਲ ਹੁੰਦਾ ਹੈ ਐਂਡ ਲਾਸਟ ਚਾਰ। ਅੱਛਾ ਵਾਹ ਜੀ ਵਾਹ, ਜ਼ਿੰਦਾਬਾਦ। ਕੰਪਲੀਟ ਕੀਤੀ ਮੇਰੀਆਂ ਗਲਤੀਆਂ ਖਤਮ ਹੋਈਆਂ, ਨਹੀਂ ਤੇ ਮੇਰੀਆਂ 10 9 6 ਗਲਤੀਆਂ ਰਹਿੰਦੀਆਂ ਹਨ। ਯਾਨੀ ਤੁਸੀਂ ਆਖਰੀ ਦਿਨਾਂ ਵਿੱਚ ਜ਼ਿਆਦਾ ਟਾਈਮ ਫਿਰ ਦੇਣਾ ਸ਼ੁਰੂ ਕਰਤਾ ਹੈ ਨਾ? ਹਾਂਜੀ ਆਖਰੀ ਦਿਨਾਂ 'ਚ ਮੈਂ ਨਾ ਜ਼ਿਆਦਾ ਟਾਈਮ ਦਿੱਤਾ ਸੀ। ਤੁਹਾਨੂੰ ਲੱਗਿਆ ਕਿ ਜੇ ਤੁਸੀਂ ਡੇਟ ਲਈ
ਤੁਹਾਡੀ ਮਿਹਨਤ ਵੱਧ ਗਈ ਫਿਰ ਤੁਹਾਨੂੰ ਤੁਸੀਂ ਟਾਈਮ ਜ਼ਿਆਦਾ ਦੇਣ ਲੱਗ ਪਏ ਜਾਂ ਨਾਰਮਲ ਪਹਿਲਾਂ ਵੀ ਇੰਜੀ ਸਾਡੀ ਤਿਆਰੀ ਤੇ ਮਾਸ਼ਾਅੱਲਾ ਪਹਿਲੇ ਵੀ ਕੰਪਲੀਟ ਤੁਸੀਂ ਕਰਵਾਈ ਲੇਕਿਨ ਰਿਵੀਜ਼ਨ ਕਰਨੀ ਸੀ ਫਿਰ ਮੈਂ ਸੋਚਿਆ ਸੀ ਕਿ ਰਿਵੀਜ਼ਨ ਆਪ ਹੀ ਨਾ ਫਿਰ ਮੈਂ ਕਲਾਸ 'ਚ ਨਹੀਂ ਆਉਂਦਾ ਹੈ ਨਾ ਫਿਰ ਮੈਂ ਆਪ ਹੀ ਮੈਂ ਪੜ੍ਹਨਾ ਹਾਂ ਘਰ ਹਾਂ ਕੰਮ ਵੀ ਨਹੀਂ ਹੈ ਫਿਰ ਸਾਰਾ ਦਿਨ ਪੜ੍ਹਦੇ ਰਹਿੰਦਾ ਇੱਕ ਇੱਕ ਸਵਾਲ ਫਿਰ ਇੰਜੀ ਮੈਂ ਪੂਰੀ ਕੰਪਲੀਟ ਕੀਤੀ ਹੈ ਫਿਰ ਮੈਂ ਜਾ ਕੇ ਇਨਸ਼ਾਅੱਲਾ ਅੱਜ ਮੇਰਾ ਐਗਜ਼ਾਮ ਹੋਇਆ ਸੁਬਾਹ ਦੇ ਪਹਿਲੇ ਟੈਨਸ਼ਨ ਦੇ ਬੜੇ ਲੇਕਿਨ ਸਰ ਜੀ ਮੈਂ ਜਦੋਂ ਐਗਜ਼ਾਮ ਦਿੱਤਾ ਸੀ ਨਾ ਜਦੋਂ ਮੈਂ ਬਾਹਰ ਆਇਆ ਹਾਂ ਦੋ ਗਲਤੀਆਂ ਤੇ ਮੈਨੂੰ ਕਨਫਰਮ ਸੀ ਕਿ ਮੈਂ ਹੋਈਆਂ ਨੇ ਬਾਕੀ ਮੈਨੂੰ 120% ਹੀ ਮੈਂ ਪਾਸ ਹਾਂ ਤੇ ਉਹੀ ਦੋ ਗਲਤੀਆਂ ਨਾ ਉਹੀ ਗਲਤ ਹੋਈਆਂ ਨੇ ਬਸ ਅੱਛਾ ਜੀ ਉਹ ਦੋ ਗਲਤ ਹੋਏ ਇਸ ਵਾਰ ਠੀਕ ਹੈ ਚਲੋ ਜੀ ਜ਼ਬਰਦਸਤ ਇਹ ਡਾਕੂਮੈਂਟ ਵਾਲਾ ਜਿਹੜਾ ਚੈਪਟਰ ਸੀ ਇਹ ਤੁਹਾਨੂੰ ਮੈਂ ਸਹੀ ਦੱਸਾਂ ਮੈਨੂੰ ਤਿਆਰੀ ਤੇ ਕੋਈ ਸਮਝ ਨਹੀਂ ਹਜੇ ਲੱਗਦੀ ਹੈ ਮੈਂ ਅੱਜ ਟੈਨਸ਼ਨ ਵੀ ਨਹੀਂ ਲਈ ਮੈਂ ਕਿਹਾ ਨਹੀਂ ਆਉਂਦੇ ਆ ਕੋਈ ਗੱਲ ਨਹੀਂ ਮੈਂ ਉਹਨੂੰ ਨਾ ਇੰਨਾ ਧਿਆਨ ਦਿੱਤਾ ਬੜੇ 40 ਸਵਾਲ ਨੇ ਹੋਰ ਵੀ ਬੜੇ ਸਵਾਲ ਆਈ ਜਾਂਦੇ ਫਿਰ ਮੈਂ ਲੇਕਿਨ ਇੱਕ ਟ੍ਰਿਕ ਤੁਹਾਡਾ ਆ ਗਿਆ ਸੀ ਵਿੱਚ 3500 ਤੇ 1000 ਮੈਂ ਟ੍ਰਿਕ ਬਣਾਇਆ ਦਾ ਸੀ ਆਹੀ ਸਵਾਲ ਆਇਆ ਸੀ ਤੇ ਆਹੀ ਸਹੀ ਹੋ ਗਿਆ ਸੀ ਬਸ ਇੱਕ ਹੀ ਸਵਾਲ ਆਂਦਾ ਹੈ ਉਹ ਹੱਲ ਹੋ ਗਿਆ ਤੁਹਾਡਾ ਕਿ ਠੀਕ ਉਹ ਸਰ ਮੈਂ ਬਸ 3500 ਵੇਖਿਆ ਤੇ ਮੈਂ ਉਹਨੂੰ ਘਰ ਛੱਡਿਆ ਤੇ ਉਹ ਮੈਂ ਫਿਰ ਆ ਕੇ ਵੇਖਿਆ ਸਹੀ ਹੋ ਗਿਆ ਅੱਲਾ ਤੁਹਾਨੂੰ 3500 ਤਨਖਾਹ ਦਾ ਕੰਮ ਦੇਵੇ ਆਮੀਨ ਜੀ 3500 ਵਾਲੀ ਤੇ ਬਈ 3500 ਤਾਂ ਹੋਣਾ ਹੀ ਚਾਹੀਦਾ ਅੱਛਾ ਜੀ ਸ਼ਵਾਲ ਭਾਈ ਨੇ ਲਾਇਸੈਂਸ ਕੀਤਾ ਲਾਇਸੈਂਸ ਕਰਨਾ ਕਿਉਂ ਜ਼ਰੂਰੀ ਸਮਝਿਆ ਸ਼ਵਾਲ ਤੁਸੀਂ ਸਰ ਜੀ ਲਾਇਸੈਂਸ ਕਰਨਾ ਪਹਿਲੀ ਗੱਲ ਹੈ ਕਿ ਮਾਸ਼ਾਅੱਲਾ ਜਦੋਂ ਅਗੋ ਫੈਮਿਲੀ ਆਂਦੀ ਹੈ ਇੱਥੇ ਠੀਕ ਹੈ ਉਹਦੇ ਅਸੀਂ ਬਹੁਤ ਜ਼ਰੂਰੀ ਚਾਹੀਦਾ ਹੈ ਮਾਸ਼ਾਅੱਲਾ ਸ਼ਾਦੀ ਹੋ ਗਈ ਹੈ ਜਾਂ ਉਹਨੇ ਨਿਕਾਹ ਹੋਇਆ ਜੀ ਤਕਰੀਬਨ ਦਸੰਬਰ ਚ ਹੋਇਆ ਅੱਲਾ ਦਸੰਬਰ ਦੇ ਲਾਸਟ ਚ ਅੱਛਾ ਜੀ ਵਾਰਿਸ ਸਾਹਿਬ ਦਾ ਵੀ ਤੁਹਾਨੂੰ ਸ਼ਾਦੀ ਵੀ ਮੁਬਾਰਕ ਨਿਕਾਹ ਵੀ ਮੁਬਾਰਕ ਲਾਇਸੈਂਸ ਵੀ ਮੁਬਾਰਕ ਤੁਸੀਂ ਬੜਾ ਟਾਰਗੇਟ ਮੈਂ ਫਿਰ ਸੋਚਿਆ ਕਿ ਮੈਂ ਬਸ ਹੁਣ ਮਿਹਨਤ ਕਰਨੀ ਲਾਇਸੈਂਸ ਜ਼ਰੂਰੀ ਹੈ ਬਹੁਤ ਜ਼ਰੂਰੀ ਹੈ ਅਸਲ ਚ ਤੁਹਾਨੂੰ ਹੋਰ ਵੀ ਕੋਈ ਮੋਟੀਵੇਟ ਕਰਨ ਵਾਲਾ ਬੰਦਾ ਹੋਣਾ ਨਾ ਜੀ ਕਿ ਬੜੇ ਅੱਛੇ ਤਰੀਕੇ ਨਾਲ ਬੜੇ ਪਿਆਰ ਨਾਲ ਹੈ ਨਾ ਸ਼ਵਾਲ ਅਨਸਰ ਸਾਹਿਬ ਨੇ ਲਾਇਸੈਂਸ ਕੀਤਾ ਹੈ ਔਰ ਕਹਿੰਦੇ ਨੇ 6 ਮਹੀਨੇ ਲੱਗ ਗਿਆ ਲੇਕਿਨ ਮੈਂ ਕਰਕੇ ਛੱਡਿਆ ਆਖਰੀ 15 ਦਿਨਾਂ ਦੀ ਪੜ੍ਹਾਈ ਇਹਨਾਂ ਦੀ ਮੈਨੂੰ ਬੜੀ ਪਸੰਦ ਆਈ ਹੈ ਜੀ ਕਹਿ ਰਹੇ ਨੇ ਇੱਕ ਇੱਕ ਚੈਪਟਰ ਰੋਜ਼ ਇੱਕ ਚੈਪਟਰ ਫੜ ਲੈਂਦਾ ਸੀ ਉਹਦਾ ਇਕੱਲਾ ਇਕੱਲਾ ਪੇਜ ਕਰਦਾ ਸੀ ਫਿਰ ਉਹਨੂੰ ਉਹਦੇ ਇਕੱਲੇ ਚੈਪਟਰ ਦੇ ਮਿਕਸ ਕਿੱਦਾਂ ਕਰਦਾ ਸੀ 40 ਵਾਲਾ ਫਿਰ ਅਗਲੇ ਦਿਨ ਅਗਲਾ ਨਵਾਂ ਚੈਪਟਰ ਫੜਦਾ ਸੀ ਉਹਦੇ ਇਕੱਲੇ ਇਕੱਲਾ ਪੇਜ ਦਾ ਫੇਰਾ ਫਿਰ ਉਸ ਉਹ ਚੈਪਟਰ ਪਿਛਲੇ ਨੂੰ ਤੇ ਇਹਨੂੰ ਜੋੜ ਕੇ ਫੇਰਾ ਹੈ ਨਾ ਤੀਸਰੇ ਦਿਨ ਫਿਰ ਤੀਸਰੇ ਚੈਪਟਰ ਨੂੰ ਫੜ ਲਿਆ ਉਹਦੇ ਇਕੱਲੇ ਇਕੱਲੇ ਪੇਜ ਨੂੰ ਫੇਰਾ ਦਿੱਤਾ ਫਿਰ ਪਹਿਲਾ ਦੂਸਰਾ ਤੀਸਰਾ ਉਹਨਾਂ ਨੇ ਜੋੜ ਕੇ ਫੇਰਾ ਯਾਨੀ ਨਾ ਪਿੱਛੋਂ ਤੋਂ ਲੱਗਦੇ ਨੇ ਬਹੁਤ ਈਜ਼ੀ ਆਇਆ ਹੋਇਆ ਨਾ ਕੋਈ ਮੁਸ਼ਕਿਲ ਹੋਏ ਬਹੁਤ ਈਜ਼ੀ ਹੈ ਨਾ ਈਜ਼ੀ ਐਗਜ਼ਾਮ ਸਰ ਜੀ ਇੱਕ ਇੱਕ ਲਾਈਨ ਦਾ ਹੀ ਕੋਈ ਸਰ ਜੀ ਵੱਡੇ ਸਵਾਲ ਨਹੀਂ ਆਏ ਹੈ ਜ਼ਿਮੀਦਾਰ ਸਾਹਿਬ ਨਾਲ ਗੱਲ ਕਰਾਂਗੇ ਨਾ ਜਿਸ ਤਰ੍ਹਾਂ ਉਹ ਵਾਢੀ ਕਰਦੇ ਨੇ ਨਾ ਤੇ ਇੰਜ ਬੰਨ ਕੇ ਲੈ ਜਾਂਦੇ ਨੇ ਫਿਰ ਪਿੱਛੇ ਇੱਕ ਜਣਾ ਹੁੰਦਾ ਹੈ ਉਹ ਨਾਲੋਂ ਨਾਲ ਉਹਨੂੰ ਗੱਡੀਆਂ ਬੰਨੀ ਜਾਂਦਾ ਭਰਾਈ ਕਰੀ ਜਾਂਦਾ ਆ ਕਿਉਂਕਿ ਵਾਹ ਆਵੇ ਉੱਡ ਨਾ ਜਾਏ ਇਹ ਨਾਲੋਂ ਨਾਲ ਪਿਛਲੇ ਸਕਿੱਟ ਤੇ ਕਰੀ ਜਾਂਦੇ ਸੀ ਹਾਂਜੀ ਸਾਰੇ ਪਾਸ ਹੁੰਦੇ ਹਨ ਤੇ ਮੈਂ ਬਸ ਸੋਚਦਾ ਹਾਂ ਕਦੋਂ ਮੇਰੀ ਤਸਵੀਰ ਲੱਗੇ ਤੇ ਕਦੋਂ ਮੇਰਾ ਇੰਟਰਵਿਊ ਹੋਏ ਤੇ ਅੱਜ ਮਾਸ਼ਾਅੱਲਾ ਅੱਜ ਦੇ ਨਾਲ ਇਹ ਵੇਖੋ ਫੋਟੋ ਸ਼ਵਾਲ ਤੁਹਾਡੀ ਲੱਗੀ ਅਸੀਂ ਤੁਸੀਂ ਇੱਕ ਐਸੀ ਬੱਸ 'ਚ ਬੈਠੇ ਹੋ ਕਿ ਇਸ ਬੱਸ 'ਚ ਬੈਠਣ ਵਾਲਾ ਹਰ ਸਟੂਡੈਂਟ ਜ਼ਰੂਰ ਪਾਸ ਹੁੰਦਾ ਹੈ ਉਹਦੀ ਜ਼ਰੂਰ ਫੋਟੋ ਲੱਗਦੀ ਮਾਸ਼ਾਅੱਲਾ ਔਰ ਇਹ ਬੱਸ ਸਟੂਡੈਂਟ ਚੱਲ ਰਹੀ ਹੈ ਅਲੀ ਪਤੈਂਤੇ ਦੀ ਇਨਸ਼ਾਅੱਲਾ ਇਹਨੇ ਜਿੰਨੇ ਵੀ ਬਹਿ ਜਾਣਾ ਨਾ ਉਹਨੇ ਆਪਣਾ ਕਾਰਡ ਲੈ ਕੇ ਥੱਲੇ ਆਣਾ ਠੀਕ ਹੈ ਜੀ ਸਰ ਮਾਸ਼ਾਅੱਲਾ ਤੁਹਾਡਾ ਤਰੀਕਾ ਫਿਰ ਤੁਹਾਡਾ ਅੰਦਾਜ਼ ਜਿਹੜਾ ਪੜਾਉਂਦਾ ਨਾ ਮਾਸ਼ਟਰ ਗੱਲ ਜੀ ਤੁਸੀਂ ਜਿਹੜਾ ਵੀ ਸਵਾਲ ਸਮਝਾਣਾ ਦਿਮਾਗ 'ਚ ਬਹਿ ਜਾਣਾ ਦਿਮਾਗ 'ਚ ਬੈਠ ਜਾਂਦਾ ਹੈ ਲੇਕਿਨ ਜਦੋਂ ਕਲਾਸ ਲੈਣੀ ਹੈ ਉਸ ਤੋਂ ਬਾਅਦ ਤੁਸੀਂ ਮੈਂ ਦੋ ਵਾਰੀ ਜਦੋਂ ਤੁਸੀਂ ਕਲਾਸ ਦਿੰਦੇ ਹੋ ਨਾ ਮੈਂ ਦੋ ਵਾਰੀ ਉਹਨੂੰ ਰਿਵੀਜ਼ਨ ਕਰਨਾ ਦੋ ਵਾਰੀ ਪੇਜ ਨੂੰ ਮੈਂ ਕਰਕੇ ਤੇ ਮੈਂ ਛੱਡਣਾ ਜਿਹੜਾ ਬੱਚਾ ਇੰਜ ਕਰਦਾ ਉਹ 100% ਪਾਸ ਹੈ ਸਰ ਮਾਸ਼ਾਅੱਲਾ ਇਹ ਬਹੁਤ ਨਾਈਸ ਵੈਸੇ ਯਾਨੀ ਤੁਸੀਂ ਪੜ੍ਹਾਈ 'ਚ ਬੋਰ ਨਹੀਂ ਸੀ ਹੁੰਦੇ ਮੇਰੀ ਇੱਕ ਕਲਾਸ ਲੈ ਕੇ ਤੁਹਾਡੇ ਕੰਨਾਂ ਨੂੰ ਆਵਾਜ਼ ਚੁਭਦੀ ਨਹੀਂ ਹੈ ਨਾ ਮੈਂ ਡੇਲੀ ਮੈਂ ਦੋ ਕਲਾਸ ਲੈਂਦਾ ਹੈ ਜੇ ਦੋ ਕਲਾਸਾਂ ਮੈਂ ਤਕਰੀਬਨ 4 ਮਹੀਨੇ ਕਲਾਸਾਂ ਲਈਆਂ ਨੇ ਫਿਰ ਮੈਂ ਕਲਾਸਾਂ ਲੈਣੀਆਂ ਫਿਰ ਮੈਂ ਆਪੀ ਨਾਲ ਰਿਵੀਜ਼ਨ ਕਰਦਾ ਰਹਿੰਦਾ ਨਹੀਂ ਤਾਂ ਕੀ ਕਰੀਏ ਸਵਾਲ ਇਹਨਾਂ ਨੀਂਦ ਬਹੁਤ ਆਉਂਦੀ ਏ ਇਸ ਆਵਾਜ਼ ਦੇ ਵਿੱਚ ਹਾਂਜੀ ਨੀਂਦ ਬਹੁਤ ਆਉਂਦੀ ਇਹਨਾਂ ਨੂੰ ਇਸ ਆਵਾਜ਼ ਦੇ ਵਿੱਚ ਨਹੀਂ ਨੀਂਦ ਜਿਵੇਂ ਹੋ ਜਦੋਂ ਕੁਝ ਤੁਸੀਂ ਪਾਣਾ ਫਿਰ ਕੁਝ ਖੋਣਾ ਤੇ ਹੈ ਹੀ ਨਾ ਖੋਣਾ ਤਾਂ ਹੈ ਜਦੋਂ ਸਿਰਾਂ 'ਚ ਪੈ ਜਾਏ ਨਾ ਫਿਰ ਤੁਹਾਨੂੰ ਪਤਾ ਫਿਰ ਕੰਨੇ ਹੀ ਪੈਂਦੇ ਫਿਰ ਚੁੱਕਣੀਆਂ ਪੈਂਦੀਆਂ ਮਾਸ਼ਾਅੱਲਾ ਦੇਖੋ ਜੀ ਜਿਹੜੀ ਨੀਂਦ ਦੀ ਗੱਲ ਹੈ ਨਾ ਸਟੂਡੈਂਟ ਉਹ ਇਸ ਤਰ੍ਹਾਂ ਹੈ ਮੈਂ ਖੁਦ ਦੋ ਤਿੰਨ ਦਿਨ ਪਹਿਲੇ ਤਜਰਬਾ ਮੇਰਾ ਹੋਇਆ ਕਿ ਇਸ ਤਰ੍ਹਾਂ ਕਿ ਖਾਣਾ ਖਾ ਕੇ ਜਿਸ ਟਾਈਮ ਮੈਂ ਲੱਗਾ ਤਿਆਰੀ ਕਰਨ ਪੜ੍ਹਾਉਣ ਵਿੱਚ ਤੇ ਮੈਨੂੰ ਖੁਦ ਨੀਂਦ ਆਈ ਐਂ ਟੇਕ ਲਾ ਕੇ ਮੈਂ ਬੈਠਾ ਸੀ ਉਹ ਫਿਰ ਮੈਂ ਸੋਚਿਆ ਸਟੂਡੈਂਟ ਨਾਲ ਇਹ ਸ਼ੇਅਰ ਕਰਾਂ ਖਾਣੇ ਤੋਂ ਬਾਅਦ ਨੀਂਦ ਆਉਂਦੀ ਹੈ ਇਹਦੇ ਵਿੱਚ ਨਾ ਜਿਹੜੀ ਗਜ਼ਾ ਹੈਗੀ ਹੈ ਜਿਹੜਾ ਅਨਾਜ ਹੈ ਜਿਹੜਾ ਗੰਦਮ ਹੈ ਇਹਦੇ ਵਿੱਚ ਹੈਗਾ ਥੋੜ੍ਹਾ ਜਿਹਾ ਨਾ ਉਹ ਕੀ ਡਾਕਟਰ ਲੋਕ ਪੇਪਰ ਜਾਣਦੇ ਨੇ ਕਿ ਔਰਗਨ ਸਾਰੇ ਉਹਨਾਂ ਵਿੱਚ ਫਿਰ ਸੁਸਤੀ ਆਉਣਾ ਸ਼ੁਰੂ ਹੋ ਜਾਂਦੀ ਹੈ ਤੁਸੀਂ ਖਾਣਾ ਖਾ ਕੇ ਟੇਕ ਲਾ ਕੇ ਮਜ਼ੇ ਨਾਲ ਕੰਬਲ ਲੈ ਕੇ ਬੈਠਦੇ ਹੋ ਫੋਨ ਵਿੱਚ ਸਿੱਧਾ ਰੱਖ ਕੇ
नींद आनी चाहिए, नाल नींद की दुआ भी पढ़िया करो, अल्लाहुम्मा बिस्मिका मूत वाहिया। पहली तो गल खाना बेहतर है पढ़ाई तो बाद खा लो, जे खाना है तो सीधा होके बैठो, अगे होके मतलब झुक के, यानी जिस तरह कुर्सी टेबल ते बैंदे हो, वो बंदा पढ़ेगा, खाना बेशक उन्हें खा लिया नो प्रॉब्लम, लेकिन टेबल कुर्सी ते बैठे, खाने वाला टेबल पता है साड़े घर च होंदा है, या तुसी और प्यार करो पढ़ाई अपनी नाल, के एक छोटा जा टेबल कुर्सी अपने कमरे च रख लवो, है ना, ए मेरा पढ़ाई वाला टेबल है। सर जी बस सवाल है ही, मोरकी वाले सवालों ने बड़ी जान ले जे सर, मोरकी वाले सवालों ने, अच्छा मुश्किल तो गलत भी वही करके आया जे, वही सवाल आया जे, मुझे पता नहीं आ गया लेकिन की, लेकिन वो गलत हो गया ते घोड़े बस सरपासो दे विच एक सवाल ही, एक सरपासो वाला एक, बाकी अल्हम्दुलिल्लाह सारी 36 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
ਬਾਈ ਮਹਿਮਾਨ ਆ ਜਾ ਰਹੇ ਹੋਣੇ ਨੇ, ਮਠਿਆਈਆਂ ਚੱਲ ਰਹੀਆਂ ਹੋਣੀਆਂ ਨੇ, ਇੱਕ ਜ਼ਬਰਦਸਤ ਫੈਸਲਾ ਹੋ ਰਿਹਾ ਹੈ। ਹਾਂਜੀ ਸਰ ਜੀ, ਬਹੁਤ ਖੁਸ਼ੀ ਦਾ ਦਿਨ ਹੈ, ਜ਼ਬਰਦਸਤ। ਤੁਹਾਡੇ ਵਾਸਤੇ ਇਹ ਵੀ ਜ਼ਰੂਰੀ ਹੈ ਸ਼ਵਾਲ, ਤੁਸੀਂ ਇਸ ਖੁਸ਼ੀ 'ਚ ਆਪਣੇ ਮਾੜੇ ਬੰਦਿਆਂ ਨੂੰ ਵੀ ਸ਼ਾਮਿਲ ਕਰਨਾ ਹੈ ਪਾਕਿਸਤਾਨ ਵਿੱਚ, ਕਿਸੇ ਨੂੰ ਜ਼ਰੂਰ ਤੁਸੀਂ ਸਦਕਾ ਵੀ ਕਰਨਾ ਹੈ, ਠੀਕ ਹੈ ਨਹੀਂ? ਹਾਂਜੀ ਹਾਂਜੀ, ਬੜਾ ਫਾਇਦਾ ਹੋਏਗਾ ਤੁਹਾਨੂੰ, ਕੱਲ ਨੂੰ ਗੱਡੀ ਤੇ ਬੈਠੋਗੇ ਤੁਹਾਨੂੰ ਜੌਬ ਮਿਲੇਗੀ। ਸੌਰੀ ਸੌਰੀ ਸਰ, ਸਵਾਲ ਸਭ ਕਿੰਨਾ ਖਰਚਾ ਹੋਇਆ ਜੇ ਸਕੂਲ ਦੀ ਤਰਫੋਂ? ਹੁਣ ਸਕੂਲ ਵੱਲੋਂ ਉਹਨਾਂ ਨੇ ਵਧਾ ਹੜਿਆ ਦਾ ਤਕਰੀਬਨ 650 ਤੱਕ ਲੈ ਗਏ ਤੇ। ਅੱਛਾ, ਗਵੀਦੇ ਵੀ ਵੇਚੇ ਨੇ ਭਾਈ ਜਾਨ? ਹਾਂਜੀ, ਗਵੀਦੇ ਵੀ ਵੇਚ, ਸਾਰਾ ਕੁਝ ਵੇਚ ਕੇ ਟੈਸਟ ਰੱਖਾਂ ਦੇ। ਠੀਕ ਹੈ, 650 ਫਿਰ ਗਵੀਦੇ ਅਗਰ ਵੇਚ ਨੇ ਨਾ, ਮੇਰੇ ਖਿਆਲ ਗਵੀਦੇ ਇੰਝ ਹੋਣੇ ਨੇ ਸਵਾਲ ਕਿ ਜਿਤਨੇ ਗਵੀਦੇ ਕਰੋਗੇ ਫੀ ਗਵੀਦੇ ਦੇ ਹਿਸਾਬ ਨਾਲ ਲਹਿਦਾ ਚਾਰਜ ਕਰਨਗੇ ਇਸ 650 ਦੇ ਵਿੱਚ। ਜੀ ਜੀ ਬੋਲ। ਸਰ ਜੀ ਮੈਂ ਜਦੋਂ 18 ਰੁਪਏ ਲੈਂਦੇ ਜੇ ਫੀ ਗਵੀਦੇ ਦੇ, ਆ ਵੇਖੋ ਮੈਂ ਦੱਸ ਦਿੰਦਾ ਸੀ ਪਹਿਲੇ ਮੈਂ 200 ਰੁਪਏ ਦਿੱਤਾ ਸੀ, ਠੀਕ ਹੈ? ਉਹਨਾਂ ਨੇ ਵੀ ਚੱਖਾਂ ਦੇ ਟੈਸਟ ਉਹਨਾਂ ਨੇ ਆਪ ਹੀ ਪਲੀਨੀਆਂ ਚ, ਫਿਰ ਜਦੋਂ ਮੈਂ ਪੇਪਰ ਦੇਣਾ ਸੀ ਫਿਰ ਮੈਂ 200 ਦਿੱਤਾ ਸੀ ਬਕਾਇਆ, ਉਹਨਾਂ ਨੇ ਕਿਹਾ ਸੀ ਟੋਟਲ ਤੇਰਾ 650 ਲੱਗਣਾ ਗਵੀਦੇ ਪਾ, ਗਵੀਦੇ ਪਾ ਕੇ ਠੀਕ ਹੈ। ਦੋ ਹਫ਼ਤੇ ਗਵੀਦੇ ਹੋਣੇ ਨੇ ਸ਼ਾਇਦ, ਠੀਕ ਹੈ ਫਿਰ, ਕਿਉਂਕਿ ਵੈਸੇ ਨਾ 7 7.5-6 ਤੋਂ ਵੈਸੇ ਉੱਪਰ ਹੀ ਰਹਿੰਦੇ ਨੇ ਤੇ ਠੀਕ ਤੁਹਾਡੀ ਫੀਸ ਹੈ, ਇੰਜ ਮੁੱਕ ਲਓ ਆਪਣੇ ਸਕੂਲ ਨਾਲ ਤੇ ਅੱਛਾ ਹੈ। ਚਲੋ ਸਰ ਜੀ, ਸਕੂਲ ਸਕੂਲ ਨਾਲ ਕਰੋਗੇ, ਮੈਂ ਸਭ ਨੂੰ ਇਹੀ ਕਹਾਂਗਾ ਕੋਈ ਟੈਨਸ਼ਨ, ਇਹ ਕੰਮ ਤੋਂ ਦਿਹਾੜੀਆਂ ਭੰਨਗੇ, ਸੇਮ ਉਹੀ ਐਵਰੇਜ ਆ ਜਾਂਦੀ ਹੈ ਬੰਦੇ, ਐਵਰੇਜ ਤੇ ਟੈਨਸ਼ਨ ਹੋਣੀ ਹੈ, ਦਲੀਲ ਹੋਣਾ ਪੁੰਤਾ ਮੈਂ ਤੋਂ ਲੈਣੀ ਹੈ ਮੇਲ ਕਰਨੀ, ਸਕੂਲ ਨੇ ਤੁਹਾਡੀ ਜ਼ਿੰਮੇਵਾਰੀ ਸਾਰੀ ਚੁੱਕ ਲੈਣੀ। ਅੱਲਾ ਅੱਲਾ, ਸ਼ਾਦੀ ਤੋਂ ਪਹਿਲਾਂ ਬੱਚਾ ਇਤਨਾ ਸਿਆਣੀਆਂ ਗੱਲਾਂ ਕਰੇ, ਕਿਤੇ ਮਜ਼ੇ ਦੀ ਗੱਲ ਹੈ। ਮੈਂ ਤੇ ਸਰ ਜੀ, ਮੈਂ ਤੇ ਜਦ ਸਕੂਲ ਦਾਖਲਾ ਲੈ ਕੇ ਮੈਂ ਗਿਆ ਨਹੀਂ ਹੈ, ਮੈਨੂੰ ਮੈਂ ਉੱਥੇ ਜਾ ਕੇ ਕੀ ਕਰਨਾ, ਮੈਂ ਕਿਹਾ ਸੀ ਪੇਪਰ ਦੀ ਤਰੀਕ ਜਦ ਦੋਗੇ, ਫਿਰ ਸਰ ਨੇ ਮੈਸੇਜ ਕੀਤਾ ਸੀ ਕਿ ਪੇਪਰ ਹੈ ਤੇਰਾ, ਮੈਨੂੰ ਕਹਿੰਦਾ ਆਇਆ ਕਿਉਂ ਕਿਉਂ ਨਹੀਂ ਹੈ ਸ਼ਕੇ, ਮੈਂ ਕਿਹਾ ਸਰ, ਮੈਂ ਕਿਹਾ ਮੈਂ ਘਰ ਸ਼ਕੇ ਦੇ ਕਰਨਾ, ਅਸੀਂ ਦੂਜੇ ਸ਼ਕੇ ਦੇ ਕਰ, ਤੁਹਾਡੇ ਸਮਝ ਨਹੀਂ ਆਇਆ। ਟੈਸਟ ਲਿਆ ਤੁਹਾਡੀ ਪੜ੍ਹਾਈ ਤੋਂ ਪਹਿਲੇ ਤੁਹਾਨੂੰ ਐਗਜ਼ਾਮ ਦੀ ਡੇਟ ਲੈਣ ਦੇ? ਹਾਂਜੀ ਸਰ ਜੀ, ਉੱਥੇ ਜਾਇਰੇ ਫਿਰ ਸਕੂਲ ਨੂੰ ਜਾਣਾ ਹੈ ਨਾ, ਉਹਨਾਂ ਦੱਸਿਆ ਨਾ ਕਿ ਕਿੱਥੇ ਪੜ੍ਹਨਾ ਹੈ, ਤੇਰੀ ਇੰਜ ਕਿੰਨੀ ਤਿਆਰੀ? ਇੱਕ ਸਰ ਜੀ, ਮੈਂ ਹੁਣ ਸਰ ਦੇ ਸਾਹਮਣੇ ਪੜ੍ਹਨਾ ਹੈ ਨਾ ਕੰਪਿਊਟਰ 'ਚ ਬੈਠ ਕੇ, ਤੇ ਮੇਰੀ 1 2 3 ਤੇ ਉਹ ਬੜੀ ਹੈਰਾਨ ਪਰੇਸ਼ਾਨ ਹੁੰਦੀ ਸੀ, ਇੰਨੀਆਂ ਤੇਰੀਆਂ ਗਲਤੀਆਂ ਕਹਿੰਜ ਘੱਟ ਹੁੰਦੀਆਂ। ਜੀ ਜੀ, ਵਾੜੇ ਵਾ। ਅੱਛਾ, ਉਹਨਾਂ ਦਾ ਭਾਈ ਐਸਾ, ਮੈਂ ਖੁਦ ਵੀ ਪਾਕਿਸਤਾਨੀ ਹਾਂ, ਮੇਰਾ ਉਸਤਾਦ ਵੀ ਪਾਕਿਸਤਾਨੀ ਹੈ, ਔਰ ਅਸੀਂ ਜਿਹੜੇ ਕੰਮ ਨੂੰ ਹੱਥ ਪਾ ਲਈਏ ਫਿਰ ਉਹਨੂੰ ਛੱਡਨੇ ਤਾਂ ਹੀ ਆ, ਜਾਂ ਉਸ ਕੰਮ ਨਾਲ ਵੀ ਅਸੀਂ ਨਾ ਰਵੀਏ। ਲਾਇਸੈਂਸ ਕਰ ਚੁੱਕੇ ਨੇ ਲੇਕਿਨ ਉਹਦਾ ਨਾਂ ਨੀ ਆਉਂਦਾ, ਫਿਰ ਇੱਥੋਂ ਮੰਨ ਜਾਣੋ ਲੋਕ ਜਿਹੜੇ ਕਹਿੰਦੇ ਨੇ ਮੈਨੂੰ ਜ਼ੁਬਾਨ ਨਹੀਂ ਆਉਂਦੀ, ਮੈਂ ਲਾਇਸੈਂਸ ਸਰ ਜੀ ਕਰ ਲਾਂਗਾ। ਦੇਖੋ ਦੋਸਤ, ਕਰਕੇ ਆ ਗਿਆ ਪਰ ਜ਼ੁਬਾਨ ਅਜੇ ਵੀ ਕੋ ਨਹੀਂ ਆਉਂਦੀ। ਸੌਰੀ ਸਰ ਜੀ, ਤੁਹਾਡੀ ਗੱਲ ਟੋਕਨ ਹੋ ਗਈ ਹੈ ਤੇ ਤੁਹਾਡੇ ਕੋਲ ਪੁੱਛਣਾ ਸੀ, ਗਲਤੀਆਂ ਮੇਰੀਆਂ ਵੀ ਨਹੀਂ ਘੱਟ ਹੋ ਰਹੀਆਂ, ਨਾਰਮਲ 5-6 ਤੋਂ ਥੱਲੇ ਨਹੀਂ ਆ ਰਹੀਆਂ, ਕਦੀ ਹੋ ਸਕਦਾ 4 ਆਵਣ? ਵਾਰਸ ਅਲੀ ਸਾਹਿਬ, 5 ਗਲਤੀਆਂ ਠੀਕ ਨੇ, ਕਿਉਂਕਿ 5 ਗਲਤੀਆਂ ਅਗਰ ਤੁਹਾਡੀਆਂ ਇੱਥੇ ਆਉਂਦੀਆਂ ਨਾ ਜੀ, ਤੇ ਤੁਸੀਂ ਜਦੋਂ ਡੇਟ ਲੈ ਲੈਣੀ ਹੈ 2-3 ਦਾ ਤੇ ਫਰਕ ਘਰ ਹੀ ਪੈ ਜਾਣਾ, ਕਿਉਂਕਿ ਡੇਟ ਲੈਣ ਵਿੱਚ ਵੀ ਇੱਕ ਬੜਾ ਨਾ ਉਹ ਦਿਮਾਗ ਨੂੰ ਸ਼ੋਕ ਜਿਹਾ ਵੀ ਲੱਗ ਜਾਂਦਾ ਹੈ ਫਿਕਰ। ਦੂਸਰੀ ਗੱਲ ਸਰ ਜੀ, ਇਹ ਵੇ ਜਿਹੜੀ ਤੁਹਾਡੀ ਐਪਲੀਕੇਸ਼ਨ ਹੈ ਜਿਹੜੀ ਤੁਸੀਂ ਬਣਾਈ ਜੀ ਆਪਣੇ ਨਾਂ ਤੋਂ, ਉਹਦੇ ਵਿੱਚ ਮੈਂ ਸਕੇਦਾ ਮਾਰਨਾ, ਮੇਰੀਆਂ 2-3 ਗਲਤੀਆਂ ਨੇ, ਵੈਸੇ ਸਕੇਦਾ ਮਾਰਨਾ ਜਿਹੜੀ ਪਤੰਤੇ ਦੀ ਬੁੱਕ ਜੀ ਦੇ ਉੱਪਰ ਕਾਰ ਖਲੋਤੀ ਜਿਹੜੀ ਐਪਲੀਕੇਸ਼ਨ ਡਾਊਨਲੋਡ ਕਰਦੀ, ਉਹਦਾ ਹੀ 5-6 ਆਉਂਦੀਆਂ ਨੇ। ਗੁੱਡ ਗੁੱਡ ਗੁੱਡ।
ਠੀਕ ਹੈ, ਤੁਸੀਂ ਨਾ ਹੁਣ ਡੇਟ ਲਵੋ ਔਰ ਡੇਟ ਲੈਣ ਵਿੱਚ ਡੇਟ ਆਉਣ ਆਉਣ ਤੱਕ ਗਲਤੀਆਂ ਘੱਟ ਜਾਣੀਆਂ। ਔਰ ਦੂਸਰੀ ਗੱਲ ਹੈ, 5-6 ਗਲਤੀਆਂ ਵਾਲੇ ਨੂੰ ਤੇ ਕੱਲ ਹੀ ਪੇਪਰ ਦੇਣਾ ਚਾਹੀਦਾ, ਕਿਉਂਕਿ ਉੱਥੇ ਥੋੜਾ ਜਿਹਾ ਆਸਾਨ ਪੇਪਰ ਆਉਂਦਾ। ਸਰ ਜੀ ਅੱਜ ਮੈਂ ਤਕਰੀਬਨ 5 ਸਕਿੱਡ ਕੀਤੇ ਤੇ ਇਹ ਹੀ ਗਲਤੀਆਂ ਆਉਂਦੀਆਂ, 4-5-6 4-5। ਬਹੁਤ ਨਾਈਸ, ਬਹੁਤ ਨਾਈਸ, ਮਾਸ਼ਾਅੱਲਾ। ਸਾਡੇ ਨਾਲ ਸਮਧ ਸਾਹਿਬ ਨੇ ਜੋਬ ਤੇ ਨੇ, ਬੁਣ ਲਾ ਮਿਹਰਬਾਨੀ ਸਮਧ ਸਾਹਿਬ ਨੂੰ। ਅੱਛਾ ਜੀ, ਸ਼ਵਾਲ ਅਨਸਰ ਯੰਗ ਮੈਨ ਲਾਇਸੈਂਸ ਕੀਤਾ ਹੈ, ਉਹਨਾਂ ਦੱਸਿਆ ਕਿ ਬਈ ਆਖਰੀ ਦਿਨਾਂ 'ਚ ਮੈਂ ਸਰ ਖੂਬ ਮਿਹਨਤ ਕੀਤੀ ਹੈ, ਉਸ ਤੋਂ ਪਹਿਲਾਂ ਜ਼ਰਾ ਦੁਨੀਆਦਾਰੀ ਵੀ। ਜਿਹੜੀ ਸਾਫ ਗੱਲ ਹੈ, ਮਿਹਨਤ ਕਰੋ ਤੇ ਕੁਛ ਮਿਲਦਾ, ਉਹਨੇ ਮਿਹਨਤ ਹਾਂ, ਆਮੀਨ ਕੋਸ਼ਿਸ਼, ਲੇਕਿਨ ਇਨਸਾਨ ਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ, ਕੋਸ਼ਿਸ਼ ਕਰੋ ਤੇ ਕਾਮਯਾਬ ਬੰਦਾ ਇੱਕ ਦਿਨ ਹੋ ਹੀ ਜਾਂਦਾ ਹੈ। ਹਾਂ, ਅਸਲ ਨਾ ਮੰਜ਼ਿਲ ਦੂਰ ਨਜ਼ਰ ਆਉਂਦੀ, ਸ਼ਵਾਲ ਸਟੂਡੈਂਟ ਨੂੰ ਤੇ ਪਤਾ ਨਹੀਂ ਨਾ ਹੁੰਦਾ ਕਿਸ। ਹੁਣ ਤੁਹਾਨੂੰ ਅਗਰ ਪਤਾ ਹੁੰਦਾ ਤੁਹਾਡੀ ਕੀ ਤਾਰੀਖ ਅੱਜ ਬਣੀ ਹੈ, 15 ਹੈ ਨਾ ਜੀ ਅੱਜ, ਅਗਰ ਤੁਹਾਨੂੰ ਦੱਸ ਦਿੱਤਾ ਜਾਂਦਾ ਅੱਲਾ ਦੀ ਤਰਫੋਂ ਜਾਂ ਕੋਈ ਨੇਕ ਬੰਦਾ ਕੋਈ ਅੱਲਾ ਵਾਲਾ ਦੱਸ ਦਿੰਦਾ ਕਿ ਲੈ ਵੇ ਸ਼ਵਾਲ ਤੂੰ 15 April ਨੂੰ ਜ਼ਰੂਰ ਪਤੈਂਤੇ ਕਰ ਜਾਣਾ, ਪਤੈਂਤਾ ਕਰ ਜਾਣਾ ਤੇ ਤੁਸੀਂ ਕਦੀ ਨੀ ਗਮ ਕਰਨਾ ਸੀ ਔਰ ਤੁਸੀਂ ਲੱਗੇ ਰਹਿਣਾ ਸੀ, ਹੈ ਨਾ। ਇਹ ਚੀਜ਼ ਹੁੰਦੀ ਹੈ, ਇਹ ਗੈਬ ਦੇ ਸੌਦੇ ਹੁੰਦੇ ਨੇ ਔਰ ਪਤਾ ਨਹੀਂ ਲੱਗਦਾ ਕਿਸ ਤਾਰੀਖ ਨੂੰ ਮੈਨੂੰ ਪਾਸ ਹੋਣ ਵਾਲਾ ਜਿਹੜਾ ਉਹ ਪੈਗਾਮ ਮਿਲ ਜਾਣਾ। ਇਸ ਵਜ੍ਹਾ ਫਿਰ BP ਲੋ ਹੋ ਜਾਂਦਾ ਪੜ੍ਹਾਈ ਵਾਲਾ, ਫਿਰ ਸਟੂਡੈਂਟ ਥੋੜਾ ਜਿਹਾ ਕਿਸੇ ਵੀ ਦਿਲ ਕਰਦਾ ਕਿਸੇ ਵੀ ਨਹੀਂ, ਫਿਰ ਕਿਸੇ ਵੀ ਛੱਡ ਵੀ ਦਿੰਦਾ, ਕਹਿੰਦਾ ਛੱਡੋ ਪਰਾਂ, ਇਹ ਨਹੀਂ ਹੁੰਦਾ ਮੇਰੇ ਕੋਲ। ਉਹ ਭਾਈ ਜੀ ਫਿਰ ਜ਼ਿਆਦਾ ਸੌਂਦੇ ਨੇ, ਜ਼ਿਆਦਾ ਨੀਂਦ ਆਉਂਦੀ ਹੈ, ਫਿਰ ਨੀਂਦ ਆਉਂਦੀ ਹੈ। ਨੀਂਦ ਦਾ ਇਲਾਜ ਜ਼ਰੂਰ ਕਰੋ ਯਾਰ, ਪਤਾ ਕਿਉਂ ਤੁਸੀਂ ਪੜ੍ਹਾਈ ਦੇ ਵਿੱਚ ਇਹ ਟਾਈਮ ਕੀਮਤੀ ਕੱਢਦੇ ਹੋ, ਮੈਨੂੰ ਪਤਾ ਬੜਾ ਔਖਾ ਕੱਢਦੇ ਹੋ ਇਸ ਟਾਈਮ ਨੂੰ, ਮਤਲਬ ਆਪਣੀ ਉਹ ਜੋਬ ਵਿੱਚੋਂ ਵੀ ਜਲਦੀ ਜਲਦੀ ਆਉਣਾ, ਰੋਟੀ ਪਾਣੀ 'ਚ ਵੀ ਥੋੜਾ ਜਿਹਾ ਮੁਸ਼ਕਲ ਕਰਦੇ ਹੋ, ਕਈ ਵਾਰੀ ਨਹੀਂ ਸਹੀ ਰੋਟੀ ਖਾਂਦੇ, ਕਈ ਵਾਰੀ ਜਨਾਬ ਘਰ ਦਾ ਵੀ ਉਧਰ ਪਿਛਾ ਵੀ ਫੋਨ ਸ਼ੋਨ ਨਹੀਂ ਕਰਦੇ ਕਈ ਵਾਰੀ, ਹੈਂਜੀ, ਔਰ ਜੋਬ ਤੋਂ ਵੀ ਨੇਰ ਸਵੇਲ ਹੋ ਜਾਂਦਾ ਹੈ, ਬੜਾ ਔਖਾ ਟਾਈਮ ਕੱਢਦੇ ਹੋ। ਲੇਕਿਨ ਜਿਸ ਵੇਲੇ ਕੱਢਦੇ ਹੋ ਤੇ ਫਿਰ ਇਹਨੂੰ ਸਹੀ ਸਿਰੇ ਚਾੜੋ, ਬੈਠ ਜਾਓ ਸਿੱਧੇ ਹੋ ਕੇ, ਇੰਜੀ ਸਮਝੋ ਮੈਂ ਜੋਬ ਕਰ ਰਿਹਾ, ਠੀਕ ਹੈ, ਸਿੱਧੇ ਹੋ ਕੇ ਬੈਠੋ, ਕੁਰਸੀ ਟੇਬਲ ਰੱਖੋ, ਉਹਦੇ ਤੇ ਕਿਤਾਬਾਂ ਰੱਖੋ ਮਜ਼ੇ ਦੇ ਨਾਲ, ਹਾਂ ਨਾਲ ਚਾਹ ਦਾ ਕੱਪ ਰੱਖੋ, ਕੋਈ ਗੱਲ ਨਹੀਂ, ਅਗਰ ਰੋਜ਼ਾ ਹੈ ਫਿਰ ਤੇ ਠੀਕ ਹੈ। ਤੇ ਟੇਕ ਲਾ ਕੇ ਮਜ਼ੇ ਦੀ ਗੱਲ ਦੱਸਾਂ, ਥੋੜੇ ਦਿਨ ਪਹਿਲੇ ਮੈਂ ਗਿਆ ਨਾ ਬਾਹਰ ਨਿਕਲਿਆ ਤੇ ਇੱਕ ਲੜਕਾ ਆਇਆ, ਕਹਿੰਦਾ ਪਿਆ ਕਿ ਉਹ ਵੀ ਮੇਰੇ ਨਾਲ ਜਾਂਦਾ, ਮੈਂ ਸ਼ਾਦੀਸ਼ੁਦਾ ਆਦਮੀ ਹੈ ਤੇ ਇਟਾਲੀਅਨ ਲੜਕੀ ਨਾਲ ਸ਼ਾਦੀ, ਕਹਿੰਦਾ ਮੇਰੀ ਵਾਈਫ ਤੇ ਕਰਦੀ ਪਈ ਹੈ ਲਾਇਸੈਂਸ ਲੇਕਿਨ ਮੇਰੇ ਕੋਲ ਨਹੀਂ ਹੋਇਆ, ਉਹਨੇ ਤੇ ਕਰ ਲੈਣਾ। ਤੇ ਮੈਂ ਕਿਹਾ ਤੁਹਾਡੇ ਕੋਲ ਕਿਉਂ? ਕਹਿੰਦਾ ਮੇਰੇ ਵਾਸਤੇ, ਲੇਕਿਨ ਉਹਨੂੰ ਜ਼ਬਾਨ ਵੀ ਬਹੁਤ ਅੱਛੀ ਆਉਂਦੀ ਸੀ ਲੇਕਿਨ ਇੱਥੇ, ਲੇਕਿਨ ਜ਼ਬਾਨ ਤੇ ਮੈਨੂੰ ਕਹਿੰਦਾ ਪਿਆ ਸੀ, ਮੈਂ ਕਿਹਾ ਮੇਰਾ ਵੀ ਹੋ ਜਾਣਾ ਐਗਜ਼ਾਮ, ਕਹਿੰਦਾ ਯਾਰ ਮੁਸ਼ਕਲ ਹੈ ਤੂੰ ਨਹੀਂ ਕਰ ਸਕਦਾ, ਮੇਰੇ ਕੋਲ ਹੈ 5500 ਐਰੋ ਲੱਗਣਾ ਤੇ ਅਗਰ, ਮੈਂ ਕਿਹਾ ਤੁਸੀਂ ਟੈਨਸ਼ਨ ਨਾ ਲਓ, ਮੈਂ ਇਨਸ਼ਾਲਾ ਕਾਮਯਾਬ ਹੋਵਾਂ। ਫਿਰ ਅੱਜ ਮੈਂ ਜਦੋਂ ਪਾਸ ਹੋਇਆ, ਮੈਂ ਪਹਿਲੇ ਉਹਦੇ ਕੋਲ ਹੀ ਗਿਆ, ਮੈਂ ਕਿਹਾ ਲਓ ਮੈਂ ਕਰ ਲਿਆ ਜੇ ਪਾਸ। 5500 ਵਾਲੇ ਨੂੰ ਅੱਛਾ ਕੀਤਾ ਦੱਸਿਆ, ਤਾਂ ਕਿ ਉਹਨੂੰ ਪਤਾ ਲੱਗੇ ਪੈਸਿਆਂ ਨੂੰ ਫਜ਼ੂਲ ਜ਼ਾਇਆ ਕਰਦੇ ਨੇ। ਔਰ ਟੈਨਸ਼ਨ ਨਾ ਲੈਣ, ਜਿਹਨੇ 5500 ਲੈਣਾ ਉਹਨੇ ਵੀ ਹਥਿਆਰ ਲਾਏ ਹੋਏ ਨੇ, ਉਹਨੇ ਵੀ ਅੱਗੋਂ ਤਰਤੀਬ ਸੋਚੀ ਹੋਈ ਕਿ ਮੈਂ ਕਿੰਜ 5500 ਲੈ ਕੇ ਤੇ ਭੱਜਣਾ, ਅੱਲਾ ਮਾਫ਼ ਨਾ ਇਹਨਾਂ ਕੰਮਾਂ ਵਾਲੇ ਪਾਸੇ ਜਾਓ। ਠੀਕ ਹੈ ਜੀ, ਸ਼ਵਾਲ ਤੁਸੀਂ ਬਹੁਤ ਅੱਛੇ ਤਰੀਕੇ ਨਾਲ ਪੜਾਇਆ, ਅੱਲਾ ਤਾਲਾ ਤੁਹਾਨੂੰ ਜ਼ਿੰਦਗੀ ਸਿਹਤ ਤੰਦਰੁਸਤੀ ਦੇ, ਆਮੀਨ, ਜਜ਼ਾਕੱਲਾ, ਆਮੀਨ, ਮਾਸ਼ਾਅੱਲਾ ਜੀ। ਚਲੋ ਯੰਗ ਮੈਨ ਨੇ ਮਿਹਨਤ ਕੀਤੀ ਹੈ, ਇਹ ਸਟੂਡੈਂਟਸ ਇਸ ਵਾਸਤੇ ਦੋਸਤ ਬਿਠਾਏ ਜਾਂਦੇ ਨੇ ਤੁਹਾਡੇ ਸਾਹਮਣੇ ਕਿ ਤੁਹਾਨੂੰ ਥੋੜਾ ਹੌਸਲਾ ਮਿਲੇ, ਔਰ ਮਿਲਦਾ ਵੀ ਹੈ ਮਾਸ਼ਾਅੱਲਾ। ਤੁਸੀਂ ਚੰਗੇ ਵੀ ਬਹੁਤ ਆ, ਮੁਬਾਰਕ ਆਖਦੇ ਹੋ, ਦਿਲ ਖੋਲ ਕੇ ਖੁਸ਼ੀ ਚ ਸ਼ਾਮਿਲ ਹੁੰਦੇ ਹੋ। ਔਰ ਜਿਸ ਤਰ੍ਹਾਂ ਇਹ ਯੰਗ ਮੈਨ ਕਹਿ ਰਹੇ ਸੀ ਕਿ ਮੈਨੂੰ ਸਰ ਨਹੀਂ ਸੀ ਪਤਾ ਉਦੋਂ ਲੱਗਦਾ ਵੀ ਪਾਸ ਹੋਣਾ ਕਿ ਨਹੀਂ, ਥੋੜਾ ਕਈ ਵਾਰੀ ਪਰੇਸ਼ਾਨ ਵੀ ਹੋ ਜਾਂਦਾ ਸੀ, ਲੇਕਿਨ ਅੱਜ ਲਾਇਸੈਂਸ ਮਿਲ ਗਿਆ। ਇਸੇ ਤਰ੍ਹਾਂ ਤੁਹਾਨੂੰ ਵੀ ਇੱਕ ਦਿਨ ਜ਼ਰੂਰ ਮਿਲਣਾ, ਮੈਂ 2021 'ਚ ਤੁਹਾਨੂੰ ਦੇਖ ਰਿਹਾ, ਤੁਸੀਂ ਆਪਣੀ ਆਪਣੀਆਂ ਗੱਡੀਆਂ ਚਲਾ ਰਹੇ ਹੋ, ਇਨਸ਼ਾਅੱਲਾ ਮੈਨੂੰ ਨਜ਼ਰ ਆ ਰਹੇ ਹੋ, ਠੀਕ ਹੈ, ਇਨਸ਼ਾਅੱਲਾ। ਇਨਸ਼ਾਅੱਲਾ ਸਰ ਜੀ, ਅਸਲਾਮੁ ਅਲੈਕੁਮ, ਸਾਡੀ ਬਹੁਤ ਬਹੁਤ ਮੁਬਾਰਕ ਤੁਹਾਨੂੰ ਤੇ ਸਰ ਜੀ ਜਿਹੜੇ ਪਾਸ ਹੋਏ ਨੇ ਭਾਈ ਜੀ ਉਹਨਾਂ ਨੂੰ। ਸਾਕਿਬ ਚੌਧਰੀ ਸਾਹਿਬ ਦੀ ਮੁਬਾਰਕ ਆ ਗਈ, ਅਸਲਾਮੁ ਅਲੈਕੁਮ ਸਰ ਜੀ। ਵਾਲੇਕੁਮ ਅਸਲਾਮ, ਕਾਸਿਮ ਸ਼ਬੀਰ ਸਾਹਿਬ। ਅੱਛਾ ਅੱਛਾ ਸਰ ਜੀ, ਮੁਬਾਰਕ ਹੋਇਆ, ਸ਼ੁਕਰੀਆ ਛੋਟੇ ਭਾਈ ਨੂੰ। ਸ਼ਵਾਲ ਤੁਸੀਂ ਵੀ ਖੈਰ ਮੁਬਾਰਕ। ਅੱਛਾ ਜੀ, ਅੱਛਾ, ਅੱਲਾ ਤਾਲਾ ਸਾਰਿਆਂ ਨੂੰ ਕਾਮਯਾਬ ਕਰੇ, ਇੱਕ ਦੂਸਰੇ ਦੀ ਖੁਸ਼ੀ ਸ਼ਾਮਿਲ ਹੁੰਦੇ ਹੋ, ਬਸ ਸੋੜਿਆ ਨਹੀਂ ਪੈਣਾ ਤੁਸੀਂ। ਮੈਂ ਤੇ ਤੁਹਾਨੂੰ ਕਹਿਣਾ ਹੁੰਦਾ ਵਾ ਕਿ ਤੁਸੀਂ ਨਾ ਗੱਡੀ ਢੂੰਡੋ ਆਪਣੀ ਜਿਹੜੀ ਤੁਹਾਨੂੰ ਪਸੰਦ ਹੈ, ਠੀਕ ਹੈ, ਪਲੱਸ ਜਿਹੜੇ ਤੁਹਾਨੂੰ ਕਿਹਾ ਨਾ ਕਿ ਲਾਇਸੈਂਸ ਲਿਆ ਤੇ ਫਿਰ ਤੈਨੂੰ ਕੰਮ ਦਿਆਂਗੇ, ਉਹਨਾਂ ਕਹੋ ਕਿ ਕੰਮ ਦਾ ਵੀ ਤੂੰ ਨਾ ਬੰਦੋਬਸਤ ਕਰ, ਮੇਰਾ ਲਾਇਸੈਂਸ ਤਿਆਰ ਹੁੰਦਾ ਪਿਆ, ਠੀਕ ਹੈ, ਕਿਸੇ ਦਾ ਅੱਧਾ ਕਾਰਡ ਤਿਆਰ ਹੋ ਗਿਆ, ਕਿਸੇ ਦਾ ਪੌਣਾ, ਕਿਸੇ ਦੀ ਗੁੱਠ ਰਹਿ ਗਈ ਹੈ ਇਨਸ਼ਾਅੱਲਾ, ਕਿਸੇ ਦੀ ਫੋਟੋ ਲੱਗਦੀ ਹੈ ਤੇ ਕਿਸੇ ਦਾ ਨੋਮੇ ਕਨੋਮੇ ਲਿਖਿਆ ਜਾ ਰਿਹਾ, ਹਾਂਜੀ, ਕਿਸੇ ਦੇ ਸਾਈਨ ਲੱਗਦੇ ਨੇ ਤੇ ਕਿਸੇ ਦੇ ਉੱਤੇ ਯੂਰਪ ਦੀ ਝੰਡੀ ਲੱਗਦੀ ਹੈ ਪੀ ਨਿੱਕੀ ਜੀ, ਕਿਸੇ ਦੀ ਗੁੱਠ 'ਚ ਇਟਾਲੀਆ ਦਾ ਝੰਡਾ ਲੱਗਦਾ ਪਿਆ। ਅੱਲਾ ਦੇ ਉਹ ਬੰਦੇ ਹੋ, ਮੈਂ ਜੇ ਕਹਿਣਾ ਤੁਹਾਡਾ ਲਾਇਸੈਂਸ ਹੋ ਗਿਆ ਤੁਸੀਂ ਕਿਉਂ ਪਰੇਸ਼ਾਨ ਹੁੰਦੇ ਹੋ, ਉਹ ਤੁਹਾਡੇ ਕਾਰਡ ਇਨਸ਼ਾਅੱਲਾ ਤਿਆਰ ਹੁੰਦੇ ਨੇ, ਫਿਰ ਤੁਸੀਂ ਇੱਕ ਤੇ ਗੱਡੀ ਢੂੰਡੋ, ਪਲੱਸ ਜਿਹਨੇ ਤੁਹਾਨੂੰ ਜੋਬ ਦਾ ਵਾਅਦਾ ਕੀਤਾ ਉਹਦੇ ਨਾਲ ਗੱਲ ਕਰੋ, ਜੋਬ ਤੁਹਾਡੀ ਦਾ ਕਰੇ ਰਹੇ।
ਇਨਸ਼ਾਅੱਲਾ ਤੁਹਾਨੂੰ ਘਰ ਬੈਠਿਆਂ ਬੈਠਿਆਂ ਜੌਬਾਂ ਆਉਣੀਆਂ ਨੇ। ਮੈਂ ਸਿਰਫ ਲਾਇਸੈਂਸ ਦੀ ਕੋਸ਼ਿਸ਼ ਦੁਆ ਨਹੀਂ ਕਰਦਾ, ਨਾਲ ਜੌਬ ਦੀ ਵੀ ਦੁਆ ਕਰਨਾ ਵਾ। ਮੇਰੇ ਸਟੂਡੈਂਟ ਜੌਬ ਦਾ ਵੀ ਮੈਸੇਜ, ਪੈਗਾਮ, ਫੋਨ ਆ ਜਾਣਾ ਇਨਸ਼ਾਅੱਲਾ। ਜਿਹੜੇ ਸੋਸ਼ਲ ਮੀਡੀਆ ਤੇ ਦੋਸਤ ਦੇਖ ਰਹੇ ਨੇ, ਸੁਣ ਰਹੇ ਨੇ, ਅਗਰ ਉਹਨਾਂ ਲਾਇਸੈਂਸ ਨਹੀਂ ਕੀਤਾ, ਮੇਰੇ ਭਾਈਓ ਉੱਠੋ, ਸ਼ੁਰੂ ਕਰੋ, ਆਪਣੇ ਟਾਈਮ ਨੂੰ ਕੀਮਤੀ ਬਣਾਓ। ਇਸ ਲਾਕਡਾਊਨ ਨੂੰ ਇੰਝ ਦਾ ਬਣਾ ਦਿਓ ਕਿ ਯਾਦਗਾਰ ਹੋ ਜਾਏ ਲਾਕਡਾਊਨ, ਕਿ ਯਾਰ ਉਹ ਜਿਹੜਾ ਲਾਕਡਾਊਨ ਹੋਇਆ ਸੀ ਉਹਦੇ ਚ ਮੈਂ ਪਤੰਤ ਕੀਤਾ ਸੀ। ਕਈਆਂ ਨੂੰ ਤਾਰ ਗਿਆ ਸੀ, ਖੋਟਾ ਆਖਦੇ ਹੋ ਕਿ ਮੇਰੀ ਕਿਸਮਤ ਏਦਾਂ ਦੀ ਸੀ, ਬਸ ਮੈਂ ਇਹ ਵੋ ਕੁਝ ਸੀ, ਯੂਰਪ ਦੀਆਂ ਸ਼ੋਕ ਚੜੇ ਸੀ, ਹੁਣ ਯੇ ਹੈ ਵੋ ਹੈ। ਉਹ ਨਹੀਂ, ਯੂਰਪ ਤੁਸੀਂ ਆਏ ਹੋ, ਤੁਸੀਂ ਇਨਸ਼ਾਅੱਲਾ ਛਾ ਜਾਓਗੇ, ਅੱਲਾਹ ਤਾਲਾ ਖੈਰ ਖਰੀਅਤ ਰੱਖੇ। ਗਲਤ ਫੈਸਲੇ ਨੀ ਤੁਸੀਂ ਕੀਤੇ, ਠੀਕ ਕੀਤੇ ਨੇ। ਹੁਣ ਦੋ ਚੀਜ਼ਾਂ ਜੀ ਬੋਲੋ, ਵਾਰਿਸ ਸਾਹਿਬ ਬੋਲੋ। ਸਰ ਜੀ ਮੈਂ ਕਹਿ ਰਿਹਾ ਸੀ ਜਿਹਨਾਂ ਤੁਹਾਡੇ ਕੋਲ ਦਾਖਲਾ ਲੈ ਲਿਆ, ਇਨਸ਼ਾਅੱਲਾ ਉਹਨਾਂ ਦੇ ਬੇੜੇ ਪਾਰ ਨੇ, ਅੱਲਾਹ ਪਾਕ ਆਪਣੀ ਤੰਦਰੁਸਤੀ ਦੇ। ਲੋ ਜੀ, ਮੋਰ ਲਾਤੀ ਵਾਰਿਸ ਸਾਹਿਬ ਨੇ, ਇਨਸ਼ਾਅੱਲਾ ਸਾਰੇ ਉਪਾਸ ਨੇ। ਦੇਖੋ ਦੋ ਚੀਜ਼ਾਂ ਤੇ ਪੂਰਾ ਧਿਆਨ ਦੇਣਾ, ਬੜੇ ਜਾਗ ਕੇ ਰਹਿਣਾ, ਇੱਕ ਆਪਣੇ ਟਾਈਮ ਤੇ ਇੱਕ ਆਪਣੇ ਮਜ਼ਹਬ ਧਰਮ ਇਸਲਾਮ ਦੇ ਬਾਰੇ। ਠੀਕ ਹੈ, ਇਹ ਮਹੀਨਾ ਸਾਨੂੰ ਮਿਲਿਆ ਬਹੁਤ ਜ਼ਬਰਦਸਤ, ਕਿਤੇ ਮੋਟਿਆਂ ਬੰਦਿਆਂ ਵਾ ਤੇ ਇਹ ਮਹੀਨਾ ਬੜਾ ਸ਼ਜ਼ਾਦਾ ਜ਼ਬਰਦਸਤ ਮਹੀਨਾ ਜੇ ਆਪਣਾ ਵਜ਼ਨ ਘਟਾਓ ਰੋਜ਼ੇ ਰੱਖ ਕੇ, ਠੀਕ ਹੈ, ਪਤਲੇ ਛਤਲੇ ਹੋਵੋ। ਮੈਂ ਇੱਕ ਪ੍ਰੋਗਰਾਮ ਦੇਖ ਰਿਹਾ ਸੀ, ਇੱਕ ਲੇਡੀ ਨੇ ਕਿਹਾ ਜੀ ਇਹ ਮੇਰੇ ਰੋਜ਼ਿਆਂ ਤੋਂ ਪਹਿਲੇ ਦੀ ਫੋਟੋ ਜੇ, ਇਹ ਰੋਜ਼ਿਆਂ ਤੋਂ ਬਾਅਦ ਦੀ ਫੋਟੋ ਜੇ, ਚੰਗੀ ਪਤਲੀ ਹੋਈ। ਠੀਕ ਹੈ ਨਾ, ਰੋਜ਼ਿਆਂ 'ਚ ਆਪਣਾ ਵਜ਼ਨ ਘਟਾਓ, ਰੋਜ਼ੇ ਰੱਖੋ, ਔਰ ਰੋਜ਼ੇ ਬਿਹਤਰੀਨ ਮਹੀਨਾ ਆਪਣੇ ਇਸਲਾਮ ਨੂੰ ਰਿਵਾਈਜ਼ ਕਰਨ ਦਾ, ਹੈ ਨਾ। ਤੁਸੀਂ ਪਤਾ ਆਖਰੀ ਦਿਨਾਂ 'ਚ ਰਿਵਾਈਜ਼ ਕਰਦੇ ਹੋ, ਪੂਰਾ ਸਾਲ ਜਿਹੜਾ 11 ਮਹੀਨੇ ਤੁਸੀਂ, ਠੀਕ ਹੈ, ਗਲਤੀਆਂ ਮਿਸਟੇਕਾਂ ਹੁੰਦੀਆਂ ਨੇ, ਇਸ ਮਹੀਨੇ 'ਚ ਆਪਣੇ ਇਸਲਾਮ ਨੂੰ, ਆਪਣੇ ਮਜ਼ਹਬ ਨੂੰ ਰਿਵਾਈਜ਼ ਕਰੋ, ਥੋੜ੍ਹਾ ਇਹਨੂੰ ਫਰੈਸ਼ ਕਰੋ, ਇਹਨੂੰ ਇਹਦੇ 'ਤੇ ਜ਼ਰਾ ਸਫਾਈ ਇਹਦੀ ਕਰੋ। ਇਹ ਬਹੁਤ ਸ਼ਾਨਦਾਰ ਮਹੀਨਾ, ਇੱਕ ਉਹ ਤੇ ਮਹੀਨਾ ਸਾਨੂੰ ਮਿਲਿਆ ਹੋਇਆ, ਦੂਸਰਾ ਆਪਣੇ ਟਾਈਮ ਨੂੰ ਬਚਾਓ, ਕਿਸ ਜਗ੍ਹਾ ਤੇ ਟਾਈਮ ਤੁਹਾਡਾ ਸਪੈਂਡ ਹੋਵੇ, ਔਰ ਤੀਸਰੀ ਗੱਲ ਮੈਂ ਇਹ ਕਰਨ ਲੱਗਾ ਸੀ ਕਿ ਲਾਕਡਾਊਨ ਚੱਲਦਾ ਪਿਆ, ਇਸ ਟਾਈਮ ਨੂੰ ਕੀਮਤੀ ਬਣਾ ਲਓ। ਮੇਰਾ ਇੱਕ ਦੋਸਤ ਸੀ, ਸਟੂਡੈਂਟ ਸੀ, ਉਹਨਾਂ ਦੀ ਗੱਲ ਮੈਨੂੰ ਬੜੀ ਪਸੰਦ ਆਈ। ਉਹਨੇ ਕਿਹਾ ਸਰ ਜੀ ਅਸੀਂ ਜੌਬ 'ਤੇ ਜੇ ਜਾਂਦੇ ਹਾਂ, ਉਹਨੇ ਸਾਨੂੰ ਰੁਪਈਆ ਦੇਣਾ 1000 ਜਾਂ 1200 ਯੂਰੋ, ਅਤੇ ਅਸੀਂ ਟਿਕਾ ਕੇ 8 ਘੰਟੇ ਲਾਉਂਦੇ ਹਾਂ, ਕਈ ਵਾਰੀ 10 ਘੰਟੇ ਵੀ ਚਲੋ, ਲੇਕਿਨ ਇੰਨੀ ਕੁ ਡਿਊਟੀ ਕਰਨੇ ਆ ਕਿ ਪਤਾ ਹੁੰਦਾ ਵੀ ਇਸ ਡਿਊਟੀ ਤੋਂ ਬਾਅਦ ਹੀ ਸਾਨੂੰ 1000-1200 ਲੱਭਣੇ। ਤੇ ਉਹਨੇ ਕਿਹਾ ਕਿ ਸਰ ਮੇਰੇ ਇੱਕ ਦਿਨ ਜ਼ਿਹਨ 'ਚ ਆਇਆ ਕਿ ਕਿਉਂ ਨਾ ਮੈਂ ਪਤੈਂਤੇ ਨੂੰ ਜੌਬ ਸਮਝ ਕੇ ਇੱਕ ਵਾਰੀ ਟਾਈਮ ਦੇ ਕੇ ਵੇਖਾਂ। ਉਹ ਕਹਿੰਦੇ ਜੀ ਵਾਕਿਆ ਮੈਂ ਘੜੀ ਦੀ ਸੂਈ ਦਾ ਹਿਸਾਬ ਲਾ ਕੇ ਰੋਜ਼ਾਨਾ 8 ਘੰਟੇ ਨੂੰ ਟਾਈਮ ਦਿੰਦਾ ਸੀ, ਔਰ ਮੈਂ ਹੈਰਾਨ ਹੋ ਗਿਆ ਕਿ ਪਤੈਂਤੇ ਮੇਰੇ ਅੱਗੇ ਅੱਗੇ ਲੱਗ ਗਿਆ। ਪਤੈਂਤੇ ਨੇ ਹੱਥ ਖੜੇ ਕਰਤੇ ਕਿ ਸਰ ਜੀ ਮੋਹਤਰਮ ਮੈਂ ਹਾਜ਼ਰ ਹਾਂ। ਯਾਨੀ 1.5 ਮਹੀਨਾ ਜਾਂ 1.5 ਮਹੀਨਾ ਜਾਂ 1.5 ਮਹੀਨਾ ਦੱਸ ਰਹੇ ਸੀ ਉਹਦੇ ਵਿੱਚ ਵਿੱਚ, ਪਰ ਮੈਂ ਇਹਨੂੰ ਪੜ੍ਹਾਈ ਕਿੰਝ ਕੀਤੀ, ਜਿਵੇਂ ਜੌਬ ਦੇ ਵਿੱਚ 8-10 ਘੰਟੇ ਡਿਊਟੀ ਕਰੀ ਦੀ ਹੈ ਨਾ, ਮੈਂ 8-10 ਘੰਟੇ ਇਹਦੇ 'ਤੇ ਡਿਊਟੀ ਸ਼ੁਰੂ ਕਰਤੀ। ਮੈਂ ਕਿਹਾ ਕਿ ਉਹ ਇਹ ਤਾਂ ਜੌਬ ਤੋਂ ਜ਼ਿਆਦਾ ਸਪੈਸ਼ਲ ਚੀਜ਼ ਹੈ ਕਿ ਇਹਦੇ ਤੋਂ ਬਾਅਦ ਤਾਂ ਜੌਬਾਂ ਵਾਲਿਆਂ ਨੇ ਮੈਨੂੰ ਘਰੋਂ ਆ ਕੇ ਲੈ ਜਾਣਾ ਕਿ ਯਾਰ ਕੰਮ ਹੈਗਾ ਹੀ, ਹੈ ਨਾ। ਅਤੇ ਉੱਥੇ 1000-1200 ਲੱਭਦਾ ਅਤੇ ਅਸੀਂ 8-10 ਘੰਟੇ ਡਿਊਟੀ ਕਰਨੇ ਆ ਟਿਕਾ ਕੇ, ਅਤੇ ਇਹ ਮੈਂ ਅਗਰ 1.5 ਮਹੀਨਾ ਲਾ ਲਾਂਗਾ ਤਾਂ 1000-1200 ਨਾਲੋਂ ਜ਼ਿਆਦਾ ਮੈਨੂੰ ਬੱਚਤ ਹੋ ਜਾਣੀ ਇਸ ਕੰਮ 'ਚ। ਉਹ ਕਹਿੰਦੇ ਜੀ ਮੈਂ 1.5 ਮਹੀਨਾ ਸਰ ਜੀ ਲਾਇਆ ਜੇ, ਔਰ ਇਹ ਲਾਇਸੈਂਸ ਮਤਲਬ ਤਿਆਰੀ ਕਰਕੇ, ਅਤੇ ਫਿਰ 1.5 ਮਹੀਨੇ ਬਾਅਦ ਡੇਟ ਲਈ। ਉਹ ਫਿਰ ਡੇਟ ਲੈਣ ਲੈਣ ਵਿੱਚ ਹੀ ਪਤਾ 1.5 ਮਹੀਨਾ ਲੱਗ ਜਾਂਦਾ, ਉਸ ਤਰ੍ਹਾਂ ਉਹਨੂੰ 2.5 ਮਹੀਨੇ ਲੱਗ ਗਏ। ਮੈਨੂੰ ਬੜੀ ਗੱਲ ਪਸੰਦ ਆਈ। ਅਗਰ ਕੋਈ ਵੀ ਸਟੂਡੈਂਟ ਮੇਰੀ ਕਲਾਸ 'ਚ ਬੈਠਿਆ ਇਸ ਗੱਲ ਨੂੰ, ਇਸ ਮੈਸੇਜ ਨੂੰ ਨੋਟ ਕਰ ਲਵੇ ਕਿ ਮੈਂ ਇਹਨੂੰ ਜੌਬ ਸਮਝ ਕੇ, ਅਗਰ ਉਹ ਵਿਹਲਾ ਤੇ, ਅਗਰ ਉਹ ਜੌਬ 'ਤੇ ਜਾ ਰਿਹਾ, ਅੱਲਾਹ ਤਾਲਾ ਉਹਨੂੰ ਖੁਸ਼ਬਾਸ਼ ਕਰੇ, ਅੱਲਾਹ ਤਾਲਾ ਉਹਨੂੰ ਉਹ ਰੰਗ ਲਾਏ, ਉਹ ਤੇ ਸ਼ਹਿਜ਼ਾਦਾ ਨਾ, ਫਿਰ ਉਹ ਤੇ ਮਿਹਨਤ ਮਜ਼ਦੂਰੀ ਵੀ ਕਰਨੀ, ਨਾਲ ਪੜ੍ਹਾਈ ਵੀ ਕਰਨੀ, ਹੈ ਜੀ, ਉਹਨੂੰ ਉਹਦੇ 'ਤੇ ਤੇ ਅੱਲਾਹ ਤਾਲਾ ਨੂੰ ਵੀ ਬਹੁਤ ਪਿਆਰ ਆਉਂਦਾ ਹੋਣਾ, ਹੈ ਨਾ। ਮੈਨੂੰ ਤਾਂ ਇਤਨਾ ਪਿਆਰ ਆਉਂਦਾ, ਜਿਹੜੇ ਸਾਹਿਬ ਸੌ ਜਾਂਦੇ ਨੇ ਨਾ, ਤੁਸੀਂ ਸਮਝਦੇ ਹੋ ਕਿ ਇਹ ਮਾੜਾ, ਮੈਨੂੰ ਬਹੁਤ ਪਿਆਰ ਆਉਂਦਾ ਇਹਨਾਂ 'ਤੇ, ਹੈ ਜੀ। ਮੈਂ ਦੁਆ ਕਰਨਾ ਦਿਲ 'ਚ ਕਿ ਯਾ ਅੱਲਾਹ ਇਹਨਾਂ ਨੂੰ ਛੇਤੀ ਪਾਸ ਕਰ, ਵਿਚਾਰੇ ਕਿਸ ਤਰ੍ਹਾਂ ਮਿਹਨਤ ਮਜ਼ਦੂਰੀ, ਸਾਰੇ ਦਿਨ ਦੀ ਬਾਡੀ ਥੱਕੀ ਹੋਣੀ, ਕੱਪੜੇ ਵੀ ਅਜੇ ਨਹਾਉਣ ਦਾ ਵੀ ਟਾਈਮ ਨਹੀਂ ਕੱਢਿਆ, ਔਰ ਉਹ ਵਿਚਾਰਾ ਰੋਟੀ ਖਾ ਕੇ ਕਲਾਸ 'ਚ ਬੈਠ ਗਿਆ। ਅਤੇ ਅੱਲਾਹ ਦੀ ਜ਼ਾਤ ਔਰ ਮੈਂ ਤੁਹਾਡਾ ਐਜ਼ ਏ ਉਸਤਾਦ ਬਹੁਤ ਦੁਆਗੋ ਹਾਂ, ਇਹ ਜਿਹੜੇ ਸਾਹਿਬ ਸੌ ਜਾਂਦੇ ਨੇ, ਅੱਲਾਹ ਤਾਲਾ ਇਹਨਾਂ ਨੂੰ ਜਲਦੀ ਪਾਸ ਕਰੇ। ਕੋਈ ਗੱਲ ਨਹੀਂ, ਨੋ ਪ੍ਰੋਬਲਮ, ਜੇ ਨੀਂਦ ਆ ਗਈ ਤਾਂ ਆਣ ਦਿਓ, ਅਸੀਂ 1 ਮਹੀਨਾ ਲਾ ਲਾਂਗੇ, ਤਾਂ ਕੀ ਬਸ ਪੇਸ਼ਾ ਨਹੀਂ ਛੱਡ, ਦਿਲ ਨਹੀਂ ਛੱਡਣਾ। ਮੈਂ ਗੱਲ ਇਹ ਕਰ ਰਿਹਾ ਸੀ ਕਿ ਇਹਨੂੰ ਜੌਬ ਸਮਝ ਕੇ ਜਿਹੜਾ ਸਟੂਡੈਂਟ ਸ਼ੁਰੂ ਕਰ ਲੇਗਾ, ਅਗਰ ਉਹ ਵਿਹਲਾ ਹੈਗਾ, ਘਰ ਬੈਠਾ, ਜੌਬ ਸਮਝ ਕੇ 8 ਘੰਟੇ ਇਹਨੂੰ ਦਿਓ, ਖੁਦਾ ਜਾਣਦਾ ਤੁਸੀਂ ਭਾਵੇਂ ਚਿੱਟੇ ਅਨਪੜ੍ਹ ਹੋ, ਅੰਗੂਠਾ ਛਾਪ ਹੋ, ਤੁਹਾਨੂੰ ਚਾਓ ਦਾ ਮਨ ਹੀ ਵੀ ਨਹੀਂ ਆਉਂਦਾ, ਤੁਸੀਂ 1.5 ਮਹੀਨੇ ਬਾਅਦ ਤਿਆਰੀ ਕਰਕੇ ਤੇ ਦਿਓ, 1-2 ਗਲਤੀਆਂ ਤੇ ਆ ਕੇ ਤੇ ਤੁਸੀਂ ਜਨਾਬ ਰੈਡੀ ਹੋ, 100% ਠੀਕ ਹੋ ਗਿਆ ਜੀ। ਸ਼ਵਾਲ ਸਾਹਿਬ ਨੂੰ ਅੱਲਾਹ ਤਾਲਾ ਕਾਮਯਾਬੀ ਦਿੱਤੀ ਹੈ ਜੀ, ਮਜ਼ੀਦ ਵੀ ਇਹਨਾਂ ਨੂੰ ਕਾਮਯਾਬ ਕਰੇ। ਅੱਛਾ ਹੋਇਆ, ਚਲੋ ਸਾਡੇ ਵੀ ਪਤੰਤੇ ਸੈਂਟਰ ਦਾ ਨਾਂ ਰੋਸ਼ਨ ਹੋਇਆ। ਆਮੀਨ ਸਾਹਿਬ ਜੀ, ਅੱਲਾਹ ਤਾਲਾ ਸ਼ਵਾਲ ਪੁੱਤਰੀ, ਤੇਰੀਆਂ 3 ਡਿਊਟੀਆਂ ਨੇ, ਇੱਕ ਤੇ ਪਾਕਿਸਤਾਨ ਸਰਵਾਈਵ ਕਰਨਾ ਹੈ,
ਕਿਸੇ ਮਾੜੇ ਬੰਦੇ ਨੂੰ ਦੂਸਰਾ ਆਪਣਾ ਆਪਣਾ ਸਟੂਡੈਂਟ ਵੀ ਆਪਣੀ ਜਗ੍ਹਾ ਤੇ ਜ਼ਰੂਰ ਤੁਸੀਂ ਐਡਮਿਸ਼ਨ ਕਰਾਣਾ ਹੈ, ਇਹਨਾਂ ਵਿੱਚ ਸੀਟ ਖਾਲੀ ਛੱਡ ਕੇ ਟੁਰ ਜਾਓ, ਠੀਕ ਹੈ? ਇਸ ਸੀਟ ਤੇ ਇੱਕ ਹੋਰ ਕਿਸ ਦੋਸਤ ਨੂੰ ਤੁਸੀਂ ਬਣਾਣਾ ਹੈ, ਇਨਸ਼ਾਅੱਲਾ ਸਰ ਜੀ ਕਿਉਂ ਨਹੀਂ ਆ ਪੂਰੀ ਮਸ਼ਹੂਰ। ਆਮੀਨ। ਔਰ ਚੈਨਲ ਨੂੰ ਸਬਸਕ੍ਰਾਈਬ ਸਾਰੇ ਸਟੂਡੈਂਟਸ ਕਰਿਆ ਕਰੋ ਜੀ, ਇਹਨੂੰ ਥੋੜਾ ਜਿਹਾ ਖੁੱਲਣ ਦਿਓ, ਫੈਲਣ ਦਿਓ, ਕਿਉਂਕਿ ਅਸੀਂ ਇਨਸ਼ਾਅੱਲਾ ਫਲਾਹ ਉਹ ਬਬੂਦ ਬਲਾਈ ਇਸ ਮੌਜੂ ਤੇ ਇਹ ਚੈਨਲ ਬਣਾਇਆ ਹੋਇਆ। ਫੀਸ ਘੱਟ ਹੋ ਗਈ ਹੈ, ਫੀਸ ਦੇ ਬਾਰੇ ਸ਼ਿਕਾਇਤ ਸਟੂਡੈਂਟਸ ਦੀ ਨਾ ਆਵੇ ਮੈਨੂੰ ਕਿ ਸਰ ਜੀ ਮੇਰੇ ਵੀ ਫਿਰ 50 ਘਟਾਓ। ਨਹੀਂ ਭਾਈ, ਇੰਝ ਤੇ ਨਹੀਂ ਨਾ ਆਉਂਦਾ, ਅੱਲਾ ਦੇ ਉਹ ਬੰਦੇ ਹੋ ਜਿਹੜੀ ਤੁਸੀਂ ਫੀਸ ਦਿੱਤੀ ਹੈ ਉਹ ਮੁਖਤਲਿਫ ਜਗ੍ਹਾ ਤੇ ਤਕਸੀਮ ਹੋ ਜਾਂਦੀ ਹੈ, ਤਨਖਾਹਾਂ ਦੀ ਸ਼ਕਲ 'ਚ, ਆਫਿਸ ਦੇ ਖਰਚੇ, ਸਾਰੇ ਮਾਮਲਾਤ। ਇੰਝ ਨਾ ਕਰੋ, ਅਗਰ ਮੈਂ ਆਸਾਨੀਆਂ ਪੈਦਾ ਕਰ ਰਿਹਾ ਮੇਰੇ ਵਾਸਤੇ ਮੁਸ਼ਕਿਲ ਪੈਦਾ ਨਾ ਕਰੋ, ਠੀਕ ਹੈ? ਫੀਸ ਹੁਣ ਮੈਂ ਮੌਜੂਦਾ ਦੱਸ ਦੇਣਾ, 350 ਕੀਤੀ ਅਸੀਂ ਮੁਕੰਮਲ ਪਤੈਂਤੇ ਦੀ ਪੜ੍ਹਾਈ ਵਾਸਤੇ। ਲਾਈਵ ਕਲਾਸਾਂ ਵੀ ਹੋਣਗੀਆਂ, ਨਾਲ ਵੀਡੀਓ ਵੀ ਮਿਲਣਗੀਆਂ, 350, ਠੀਕ ਹੈ? ਇੱਕੋ ਵਾਰੀ ਪੇ ਕਰੋਗੇ ਤੁਹਾਡਾ ਫਾਇਦਾ ਹੈ, ਉਹਦੇ 'ਚ ਇਹ ਆ ਕਿ ਜਿੰਨੀਆਂ ਮਰਜ਼ੀ ਕਲਾਸਾਂ ਲਾਓ। ਦੂਸਰਾ, ਅਗਰ ਇੱਕ ਦੋਸਤ ਸਿਰਫ ਵੀਡੀਓ ਲੈਣਾ ਚਾਹੁੰਦਾ ਹੈ, ਉਹ ਕਹਿੰਦਾ ਕਿ ਬਾਈ ਮੇਰੇ ਕੋਲ ਨਹੀਂ ਟਾਈਮ ਕਲਾਸਾਂ ਦਾ, ਮੈਂ ਜ਼ਰਾ ਬਿਜ਼ੀ ਵੀ ਹਾਂ ਔਰ ਨਾਲੇ ਪੈਸੇ ਵੀ ਮੇਰੇ ਕੋਲ ਨਹੀਂ ਇੰਨੇ, ਉਹਦੇ ਵਾਸਤੇ ਹੋਰ ਘੱਟ ਫੀਸ ਹੈ, 280 ਸਿਰਫ, ਉਹਨੂੰ ਵੀ ਮੌਜ ਹੈ, ਉਹ ਸਾਰੀ ਵੀਡੀਓ ਲੇਗ ਆਰਾਮ ਨਾਲ ਬੈਠ ਕੇ ਪੜ੍ਹੇ, ਠੀਕ ਹੈ? 350 ਲਾਈਵ ਕਲਾਸਾਂ ਪਲੱਸ ਵੀਡੀਓ, ਔਰ ਸਿਰਫ ਵੀਡੀਓ ਲੈਣਾ ਚਾਹੁੰਦਾ ਤਾਂ 280। ਇਹ ਘੱਟ ਫੀਸ ਮੈਂ ਕੀਤੀ ਹੈ, ਅੱਲਾ ਜਾਣਦਾ ਮੈਂ ਕੋਈ ਦਿਖਲਾਵਾ ਨਹੀਂ ਕਰਦਾ, ਸਿਰਫ ਰਮਜ਼ਾਨ ਦੀ ਵਜ੍ਹਾ ਤੋਂ, ਕਿ ਰਮਜ਼ਾਨ ਦੇ ਵਿੱਚ ਸਾਡਾ ਵੀ ਹੱਕ ਬਣਦਾ, ਅਸੀਂ ਵੀ ਹਿੱਸਾ ਪਾਈਏ ਭਲਾਈ ਵਿੱਚ, ਲੋਕਾਂ ਦੇ ਫਾਇਦੇ 'ਚ। ਤੇ ਸਟੂਡੈਂਟ ਬਿਲਕੁਲ ਨਾ ਕਰਨ ਕਿ ਸਰ ਮੇਰੀ ਵੀ ਹੁਣ ਘਟਾਓ, ਮੈਂ ਫਿਰ 400 ਕਿਉਂ ਦੇਣਾ, ਮੈਂ 350, ਮੈਂ ਵੀ ਨਹੀਂ, ਇਹ ਨਹੀਂ ਕਰਨਾ। ਥੋੜ੍ਹਾ ਜਿਹਾ ਆਪਣਾ ਦਿਲ ਹੌਸਲਾ ਮਾਸ਼ਾਅੱਲਾ ਵੱਡਾ ਰੱਖੋ, ਅੱਲਾ ਤਾਲਾ ਤੁਹਾਨੂੰ 50 ਯੂਰੋ 100 ਯੂਰੋ ਫਿਕਰ ਨਾ ਕਰੋ, ਠੀਕ ਹੈ ਨਾ? ਇਸ ਸੈਂਟਰ ਦੇ ਨਾਲ ਅਗਰ ਤੁਸੀਂ ਤਾਵਨ ਕਰਦੇ ਹੋ, ਸਪੋਰਟ ਕਰਦੇ ਹੋ, ਤੇ ਹੱਥ ਪਿਛਾ ਨਾ ਖਿੱਚਿਆ ਕਰੋ, ਖੁਦਾ ਦੇ ਉਹ ਬੰਦੇ ਹੋ। ਰਮਜ਼ਾਨ ਦੇ ਵਿੱਚ ਇਨਸ਼ਾਅੱਲਾ ਮੈਂ ਵੀ ਦੁਆ ਕਰਾਂਗਾ, ਅੱਲਾ ਤਾਲਾ ਰਿਜ਼ਕ 'ਚ ਬਰਕਤ ਦਿੰਦਾ, ਠੀਕ ਹੈ? ਸ਼ਿਕਾਇਤ ਜਦੋਂ ਲਾਇਸੈਂਸ ਹੋ ਜਾਂਦਾ ਫਿਰ ਸਾਰੀਆਂ ਫੀਸਾਂ ਭੁੱਲ ਜਾਂਦਾ ਬੰਦਾ। ਹਾਂ, ਫੀਸਾਂ ਵਾਪਸ ਆ ਗਈਆਂ ਤੁਹਾਡੀ, ਕਿੰਨੇ ਪੈਸੇ ਵਾਪਸ ਆ ਗਏ? ਪੈਸੇ ਵਾਪਸ ਮਾਜ਼ਰਤ ਸਰ ਜੀ, ਮੈਂ 2 ਸਟੂਡੈਂਟ ਤੁਹਾਨੂੰ ਦਿੱਤੇ ਨੇ ਤੇ 2 ਹੋਰ ਤਿਆਰ ਕੀਤੇ ਨੇ, ਇਨਸ਼ਾਅੱਲਾ ਉਹ ਵੀ ਅੱਜ ਕੱਲ ਦੇ ਵਿੱਚ ਵਿੱਚ ਇਨਸ਼ਾਅੱਲਾ ਤੁਹਾਡੇ ਕੋਲ। ਹਾਂ, ਆਮੀਨ। ਬੂਟੇ ਜ਼ਰੂਰ ਲਾਓ, ਆਪਣੀ ਜਗ੍ਹਾ ਤੇ ਲਾਓ ਬੂਟੇ, ਭਲਾਈ ਹੈ ਸਾਡੇ ਸੈਂਟਰ ਵੀ, ਚਲੋ ਇਹਨਾਂ ਦਾ ਵੀ ਭਲਾ ਤੇ ਉਹ ਸਟੂਡੈਂਟ ਦਾ ਭਲਾ, ਉਹ ਯਕੀਨ ਕਰੋ ਤੁਹਾਨੂੰ ਦੁਆ ਦੇਗਾ। ਤੁਹਾਡੀਆਂ ਕਲਾਸਾਂ ਲੈਣਾ ਨਾ ਮੈਂ, ਜਿਸ ਤਰ੍ਹਾਂ ਤੁਸੀਂ ਗੱਲਾਂ ਕਰਦੇ ਹੋ ਤੇ ਮੈਂ ਹੱਸਣਾ ਨਾ, ਤੂੰ ਆਂਦੇ ਨੀ ਯਾਰ ਕਿਸ ਤਰ੍ਹਾਂ ਪੜਾਉਂਦੇ, ਤੂੰ ਹੱਸਦਾ ਰਹਿੰਦਾ। ਮੈਂ ਕਿਹਾ ਪੜਾਉਣ ਦਾ ਤਰੀਕਾ ਕਰ ਰਹੀ ਉਹਨਾਂ ਦਾ ਇਸ ਤਰੀਕੇ ਨਾਲ ਕਿ ਤੁਸੀਂ ਆਟੋਮੈਟਿਕਲੀ ਮੈਨੂੰ ਵੀ ਕਲਾਸ ਦੇ, ਫਿਰ ਮੈਨੂੰ ਵੀ ਸੁਣਾ। ਮੈਂ ਕਿਹਾ ਤੁਸੀਂ ਦਾਖਲਾ ਲਵੋ, ਉਹਨਾਂ ਨੂੰ ਸੁਣਾਇਆ ਤੇ ਉਹਨਾਂ ਨੇ ਆਖਿਆ ਠੀਕ ਹੋ, ਅਗਲੇ ਦਿਹਾੜੇ ਉਹ ਤੇ ਦੂ ਨੇ ਲਿਆ ਵਾ, ਠੀਕ ਹੈ? ਤੇ ਉਹ 2 ਹੋਰ ਤਿਆਰ ਹੋਏ ਨੇ, ਉਹ ਆਂਦੇ ਨੇ ਇਨਸ਼ਾਅੱਲਾ ਇਸ ਮਹੀਨੇ ਦੇ ਵਿੱਚ ਕੁਝ ਇਨਸ਼ਾਅੱਲਾ ਸੀ ਤੁਹਾਡੀ ਇਹ ਸਪੋਰਟ ਮੁਹੱਬਤ, ਯਕੀਨ ਕਰੋ ਮੈਂ ਅੱਗੇ ਵਧਦਾ ਜਾਣਾ, ਟੁਰਦਾ ਜਾਣਾ ਜੀ, ਇਨਸ਼ਾਅੱਲਾ ਜੀ, ਇਨਸ਼ਾਅੱਲਾ। ਦੇਖੋਗੇ ਮੈਂ ਜਿਸ ਤਰ੍ਹਾਂ ਪਿਛਲੇ ਵੀ ਕਲਾਸ ਵਿੱਚ ਕਿਹਾ ਸੀ ਕਿ ਮੇਰਾ ਪਤੈਂਤੇ ਤੇ ਬਸ ਨਹੀਂ ਆਇਆ ਵੀ, ਔਰ ਮੈਂ ਸਿਰਫ ਪੈਸੇ ਨਹੀਂ ਕਮਾਉਣਾ ਆਲੇ ਪਾਸੇ, ਮੇਰਾ ਜ਼ੇਹਨ ਆਇਆ ਵੀ ਅੱਲਾ ਨੇ ਰੋਟੀ ਦੇ ਦਿੱਤੀ ਹੈ, ਤੁਸੀਂ ਇੱਜ਼ਤ ਮਿਲ ਜੁਲ ਕੇ ਮੇਰੀ ਬਣਾ ਦਿੱਤੀ ਹੈ, ਸ਼ੁਕਰ ਅਲਹਮਦੁਲਿਲਾ। ਹੁਣ ਮੇਰਾ ਮਕਸਦ ਹੈ ਕਿ ਆਸਤਾ ਆਸਤਾ ਜਿਹੜਾ ਨਾ ਇਹ ਖਿਦਮਤ ਵਾਲੇ ਪਾਸੇ ਹੀ ਜ਼ਿਆਦਾਤਰ ਵਧਾਂ, ਔਰ ਫੀਸ ਨੂੰ ਘੱਟ ਰੱਖੀਏ, ਠੀਕ ਹੈ? ਅਸੀਂ ਆਪਣੇ ਭਾਈਆਂ ਦਾ ਖੂਨ ਨਹੀਂ ਚੂਸਣਾ ਜਿਹੜੇ ਸਾਡੇ ਯੂਰਪ 'ਚ ਆਏ ਨੇ, ਮੈਨੂੰ ਪਤਾ ਮੈਂ ਵੀ ਤੁਹਾਡੇ ਵਿੱਚੋਂ ਹੀ ਹਾਂ, ਹੈ ਨਾ? ਅਸੀਂ ਪਿੱਛੇ ਬਹੁਤ ਉਮੀਦਾਂ ਲੈ ਕੇ, ਪਿੱਛੇ ਬੜੇ ਅੱਖਾਂ 'ਚ ਖਾਬ ਸਜਾ ਕੇ ਅਸੀਂ ਬੈਠੇ ਹਾਂ, ਤੇ ਇਨਸ਼ਾਅੱਲਾ ਅਸੀਂ ਖਿਦਮਤ ਕਰਨੀ ਹੈ। ਮੇਰਾ ਥੋੜ੍ਹਾ ਸੈਂਟਰ ਨੂੰ ਸਪੋਰਟ ਕਰੋ, ਔਰ ਅਗਾਂਹ ਜਾ ਕੇ ਮੇਰੇ ਇੱਕ ਦੋ ਹੋਰ ਵੀ ਆਪਸ਼ਨ ਜ਼ਿਹਨ 'ਚ ਨੇ, ਉਹਨਾਂ 'ਚ ਵੀ ਮੈਂ ਕੋਸ਼ਿਸ਼ ਕਰਨੀ ਹੈ ਇਨਸ਼ਾਅੱਲਾ। ਸਰ ਜੀ, ਨਾਲ ਤੁਸੀਂ ਇਹ ਕਰੋ ਜਿਹੜਾ ਦੇ, ਤੁਸੀਂ ਇੰਜ ਕਰੋ ਨਾਲ, ਤੁਹਾਡੀਆਂ ਵੀਡੀਓ ਬਹੁਤ ਘੱਟ ਚੜੀਆਂ ਯੂਟਿਊਬ ਉੱਪਰ, ਚੰਦ ਇੱਕ ਵੀਡੀਓ ਆ ਕੋਈ 2-2-3-3 ਮਿੰਟ ਦੀਆਂ। YouTube ਦੇ ਸਬਸਕ੍ਰਾਈਬ ਕੋਈ ਨਹੀਂ ਨਾ, ਹਰ ਸਟੂਡੈਂਟ ਅਗਰ ਜ਼ਿੰਮੇਵਾਰੀ ਲੈ ਲੇ ਕਿ ਯਾਰ ਮੈਂ 10 ਵੀ ਮੈਂ ਸਬਸਕ੍ਰਾਈਬ ਕਰਾ ਦੇਣਾ, ਹੈ ਨਾ? ਮੇਰਾ ਤੇ ਇਸ ਟਾਈਮ ਹਾਜ਼ਰ ਸਰਵਿਸ 1500 ਸਟੂਡੈਂਟ ਹੈ ਨਾ, 10-10 ਦੀ ਡਿਊਟੀ ਲਾ ਲਓ ਤੇ ਕਿਤਨੇ ਮੇਰੇ ਹਾਲੇ 15,000 ਬਣ ਜਾਂਦਾ ਨਾ, ਲੇਕਿਨ ਨਹੀਂ ਕਰਦੇ, ਇਹ ਤੇ ਮਾਸ਼ਾਅੱਲਾ ਬਿਜ਼ੀ ਲੋਕ ਨੇ, ਠੀਕ ਹੈ? ਮੈਨੂੰ ਮੇਰਾ ਅੱਲਾ ਜਾਣਦਾ ਹੈ, ਅਗਰ ਕੋਈ ਉਸਤਾਦ ਇੰਝ ਦੀ ਡਿਊਟੀ ਲਾਏ ਨਾ ਕਿ 10 ਤੂੰ ਸਬਸਕ੍ਰਾਈਬ ਕਰਾਉਣੇ ਨੇ, ਬਾਈ ਤੁਹਾਡਾ ਸਕੂਲ ਹੈ ਨਾ, ਮੈਂ ਤੇ ਅੱਲਾ ਜਾਣਦਾ ਸਾਡਾ ਸਕੂਲ ਜਿਸ ਟਾਈਮ ਆਉਂਦਾ ਤੇ ਮੈਂ ਉਹਨਾਂ ਦੀਆਂ ਕੰਧਾਂ ਨੂੰ ਨਕਸ਼ ਕਰ ਲੈਣਾ ਆਪਣੀਆਂ ਅੱਖਾਂ ਵਿੱਚ, ਜਿਸ ਟਾਈਮ ਗੁਜ਼ਰਦਾ ਨਾ, ਚੇਚੀਆਂ ਸਕੂਲ ਹੈ ਸਾਡਾ ਫਤਿਹਪੁਰ ਦੇ ਕੋਲ ਗੁਜਰਾਤ, ਅੱਖਾਂ 'ਚ ਨਕਸ਼ ਕਰ ਲੈਣਾ ਉਹਦੀਆਂ ਕੰਧਾਂ ਨੂੰ ਜਿਸ ਵੇਲੇ ਗੱਡੀ ਗੁਜ਼ਰਦੀ ਹੈ ਕੋਲੋਂ ਦੀ, ਕਿ ਇਹ ਮੇਰਾ ਸਕੂਲ ਹੈ। ਤੇ ਤੁਹਾਡਾ ਸਾਰੇ ਆਨਲਾਈਨ ਸੈਟਅਪ ਹੈ ਤੇ ਫਿਰ ਤੁਹਾਡਾ ਇਹ ਹੀ ਸਕੂਲ ਹੈ ਨਾ, ਚੈਨਲ ਹੈ ਜਿਹੜਾ ਅਲੀ ਪਤੈਂਤੇ ਦਾ, ਤੁਸੀਂ ਜੀ ਸਰ ਜੀ ਸਰ ਜੀ ਮੈਂ ਤੁਹਾਡੀਆਂ ਵੀਡੀਓ ਪਾਕਿਸਤਾਨ ਤੱਕ ਪਹੁੰਚ ਛੜੀਆਂ ਨੇ, ਤਕਰੀਬਨ 100 ਬੰਦੇ ਨੂੰ ਪਹੁੰਚ ਛੜੀਏ ਮੈਂ ਤੇ, ਤੁਹਾਡੀ ਮੁਹੱਬਤ ਦਾ ਅੱਲਾ ਤਾਲਾ ਤੁਹਾਨੂੰ ਸਿਲਾ ਦੇ, ਠੀਕ ਹੈ ਜੀ? ਤੇ ਗੁਜ਼ਾਰਿਸ਼ ਹੈ ਹਰ ਸਟੂਡੈਂਟ ਦੇ ਅੱਗੇ, ਗੁਜ਼ਾਰਿਸ਼ ਹੈ 10-10 ਸਬਸਕ੍ਰਾਈਬ ਪੂਰੇ ਕਰੋ, ਠੀਕ ਹੋ ਗਿਆ? ਮੈਂ ਲੇਟ ਨਾ ਹੋ ਜਾਈਏ, ਸ਼ਵਾਲ ਪੁੱਤਰੀ ਤੁਹਾਨੂੰ ਅੱਲਾ ਤਾਲਾ ਹੋਰ ਕਾਮਯਾਬ ਕਰੇ, ਔਰ ਠੀਕ ਹੈ, ਮੇਰੇ ਦੋਸਤਾਂ ਵਾਸਤੇ ਵੀ ਦੁਆ ਕਰਨੀ ਹੈ, ਬਹੁਤ ਸ਼ੁਕਰੀਆ ਸਰ ਜੀ, ਥੈਂਕ ਯੂ ਵੈਰੀ ਮੱਚ, ਅੱਲਾ ਹਾਫਿਜ਼।